पैसे फिर। ए उतो दे जलस कतर ने जी ना कि दम करके कटाई जबरदस्ती। और इस तो इलावा तो मैं दस देना वो एक वीडियो भी वायरल हुई और उसमें निहंग सिंह मिले मेरे टेन्योर के दौरान। छोटी जी गल हैगी है लेकिन पैसा दबड़ी दी चोरी ते लख दी चोरी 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 है। चोरी चोरी है जी। मैंने करनाल करनाल दे विच करनाल दे विच विचरदिया मैनू कोई काम पिया ते उत्थे एक निहंग सिंह होरां दी जिन्हां दी अखां विच मोतिया आया और बड़े बजुर्ग ने उन्हां नाल मुलाकात हुई। मैनू कहिंदे ने जी मैं ज्ञानी इकबाल सिंह होरी आए सन उन्हां नू 1,00,000 रुपए का चैक दिता सी ते कहा सीगा कि भी इहदी मैनू रसीद भेज देना। कहिंदे जदों मैं मुड़ उन्हां नू फोन कीता महीना दो पाके ते कहिंदे ने भी ओह ते लग गए ते रसीद काहदी। फिर दूजे पासे देखो ज्ञानी इकबाल सिंह एक विआह करदा है ओहदी एक पत्नी ओहनू किवें छड जांदी है क्यों नठ जांदी है किसी दे नाल इह उहनां दा घर दा मैटर। लेकिन बड़ी हैरानी की गल है जिहड़ी एक तुर गई है ओहनू बिना तलाक दित्तिआं ओहदे बिना कार्रवाई कीतिआं ये महाराज जी दूजा विआह कर लैंदे ने और दूजे दे नाल रहिंदे आ ओहदे नाल लड़ाई झगड़ा हुंदा है ते पहली मुड़ वापस आंदी है ते ओहनू भी कबूल लैंदे ने। ओए होए और अच्छा। हां जी ओहनू भी कबूल लैंदे ने। हुण इन्हां नू पुछिए भाई इह की गल ते अगों दे जवाब मिलदा है जी इतिहास वेखो राजा महाराजा ने कीता ते गुरु साहब ने कीता ते मैं नहीं कर सकदा। फिर इन्हां दे पासपोर्ट ते देखो जी तीजा नाम है दो बीबिया का दोनों के नाम तो इलावा तीजा नाम एक पासपोर्ट से नजर आता है। बड़ी हैरानी की गल है ओदे सानू खबरां मिलदियां हैं कि वह नित शराब पींदा है ते आ शराब पी के तखत साहब की हदूदी चाहता है। मेरे को इंक्वायरी आती है रात को मैं दसया जाता है कि भी शराब पी के आया। मैं तखत साहब के उत्ते इन्हों के कमरे का दरवाजा खड़खड़ाना वा ज्ञानी इकबाल सिंह का ज्ञानी इकबाल सिंह बाहर आते हैं कोई होर नहीं आता। मैं क्या जी मैंने सिंह साहब पता लगा इस तरह शराब पी के आया। कहिंदा उह कहिड़ा आया इत्थे कौन शराब पींदा है तेरा दिमाग खराब है राती सुत्यां नूं जगाना पिया। बाद विच साडे हत्थ च इक वीडियो आ जांदी है जिहदे विच उह तखत साहब दी इक पिछे साडे कोल जौहरी निवास है साडी सराह हैगी है उहदे इक कमरे दे विच शराब ते पी रिहा है उहदे नाल सुट्टे लांदियां दी वीडियो साडे हत्थ च आ जांदी है। इस चीज दे कोई एविडेंस तुहाडे कोल हैगे ने भी उह तंबाकू खांदे ने इहदी गुरु? वीडियो वायरल हुई है इहदी भी वीडियो मेरे कोल हैगी उहदे उहदी सिगरट पींदिआं दी। इसी करके ते इन्हां नूं अपना इस्तीफा देना पिया सी। पुछिए ग्रंथी हो या ये गल कंफर्म है जी। 500% कन्फर्म। 100 नहीं 500% कन्फर्म। जिहड़ी माफी असीं बाद चो मंगनी हुंदी आ, अज मैं सब तो पहले माफी मांग ली ना, क्योंकि बहुत सारियां गल्लां हो जांदियां ने जिहदे करके कई वारी लोकां दे जिहड़े खरगोश वर्गे हिरदे हुंदे ने उह एवें टुट जांदे ने, दिल वरुंदले जांदे ने इहनां लोक बहुत सारे लोकां दे। ਉਹ ਵਰੁੰਦਲੇ ਜਾਣੇ ਵੀ ਚਾਹੀਦੇ ਨੇ। ਪਤਾ ਨਹੀਂ ਕਿਹੋ ਜਿਹੇ ਸਿਸਟਮ ਦੇ ਵਿੱਚੋਂ ਤੁਸੀਂ ਪੈਦਾ ਹੋ ਕੇ ਆਏ ਹੋਏ ਹੋ, ਤੇ ਜਦੋਂ ਤੁਸੀਂ ਖੰਡੇ ਕੀਆਂ ਧਾਰਾਂ ਦੀਆਂ ਗੱਲਾਂ ਕਰਦੇ ਹੋ, ਫਿਰ ਤੁਹਾਡੇ ਸਟਰੋਂਗ ਹਿਰਦੇ ਹੋਣੇ ਚਾਹੀਦੇ, ਤੁਹਾਡੇ ਹਾਰਟ ਜਿਹੜੇ ਬਹੁਤ ਸਟਰੋਂਗ ਹੋਣੇ ਚਾਹੀਦੇ। ਅਸੀਂ ਗੱਲ ਦੁਬਾਰਾ ਫਿਰ ਆਪਣੇ ਤਖਤਾਂ ਦੀ ਕਰਾਂਗੇ। ਤਖਤ ਪਟਨਾ ਸਾਹਿਬ ਦੇ ਉੱਪਰ ਜਿਹੜਾ ਸਾਡਾ ਸਿੱਖਾਂ ਦੀ ਇੱਜ਼ਤ ਨੂੰ ਤਾਰ ਤਾਰ ਕੀਤਾ ਜਾ ਰਿਹਾ, ਭਾਵੇਂ ਕਿਸੇ ਧਿਰ ਵੱਲੋਂ ਵੀ ਕੀਤਾ ਜਾਵੇ, ਭਾਵੇਂ ਉਹ ਡਾਕਟਰ ਸਮਰਾ ਇੱਕ ਧਿਰ ਬਣੀ ਹੋਈ ਆ, ਦੂਸਰੇ ਪਾਸੇ ਅਜਿਹੇ ਦਾ ਰਣਜੀਤ ਸਿੰਘ ਗੌਹਰ ਨੇ, ਤੇ ਉਹਨਾਂ ਦੇ ਨਾਲ ਹੁਣ ਮੈਂ ਪਿਛਲੀ ਵਾਰ ਵੀ ਇੱਕ ਸ਼ਬਦ ਯੂਜ਼ ਕੀਤਾ ਸੀ, ਅਖੌਤੀ ਦੋ ਪਿਆਰੇ ਆ ਗਏ ਨੇ। ਇਹਨਾਂ ਨੂੰ ਕੋਈ ਲਿਹਾਜ਼ ਨਹੀਂ ਰਿਹਾ। ਪਹਿਲਾਂ ਇਹਨਾਂ ਨੇ ਹੁਕਮਨਾਮਾ ਤਨਖਾਹ ਜਾਰੀ ਕੀਤੀ ਜਹੇਦਾਰ ਦੇ ਖਿਲਾਫ, ਤੇ ਮੁੜ ਕੇ ਵਾਪਸ ਲੈਣ ਲੱਗਿਆ। ਇਹਨਾਂ ਦੇ ਹੱਥ ਨਹੀਂ ਕੰਬੇ, ਇਹਨਾਂ ਦੇ ਪੈਨ ਨਹੀਂ ਟੁੱਟੇ, ਨਾ ਇਹਨਾਂ ਨੂੰ ਸ਼ਰਮ ਆਈ ਕਿਸੇ ਨੂੰ। ਤੇ ਉਹ ਇੱਕ ਇਨੀਸ਼ੀਏਟਿਵ ਇੱਕ ਚੰਗਾ ਹੋਇਆ ਵੀ ਕਰਨੈਲ ਸਿੰਘ ਪੰਜੋਲੀ ਵਰਗੇ ਜਿਹੜੇ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ ਔਰ SGPC ਦੇ ਜਨਰਲ ਸਕੱਤਰ ਵੀ ਰਹਿ ਚੁੱਕੇ ਨੇ, ਉਹਨਾਂ ਨੇ ਚਿੱਠੀ ਵੀ ਲਿਖੀ ਹੈ ਜਹੇਦਾਰ ਅਕਾਲ ਤਖਤ ਸਾਹਿਬ ਨੂੰ। ਉਹ ਪਤਾ ਨਹੀਂ ਚਿੱਠੀ ਜਹੇਦਾਰ ਸਾਹਿਬ ਕਦੀ ਖੋਲ ਗਏ ਪੜਨਗੇ ਜਾਂ ਨਹੀਂ ਪੜਨਗੇ, ਕਿਉਂਕਿ ਜਿਸ ਹਿਸਾਬ ਨਾਲ ਦੱਸਿਆ ਜਾਂਦਾ ਵੀ ਜਹੇਦਾਰ ਸਾਹਿਬ ਨੇ PhD ਕੀਤੀ ਆ, ਹੁਣ ਲੱਗਦਾ ਤਾਂ ਹੈਗਾ ਵੀ ਜਹੇਦਾਰ ਪੜ੍ਹੇ ਲਿਖੇ ਹੈਗੇ ਨੇ, ਪਰ ਉਹ ਚਿੱਠੀ ਪੜਨਗੇ ਜਾਂ ਨਹੀਂ ਪੜਨਗੇ, ਕਿਉਂਕਿ ਕਰਨੈਲ ਸਿੰਘ ਪੰਜੋਲੀ ਨੇ ਵੀ ਖੁਦ ਡਿਮਾਂਡ ਕੀਤੀ ਹੋਈ ਆ ਤੇ ਤਖਤ ਪਟਨਾ ਸਾਹਿਬ ਦੇ ਉੱਪਰ ਵਿਵਾਦ ਜੋ ਚੱਲ ਰਿਹਾ ਆ ਉਹਦੀ ਇਨਕੁਆਇਰੀ ਕਰਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ। ਪਰ ਹੁਣ ਸਜ਼ਾ ਜਲੂਸ ਤਾਂ ਤੁਸੀਂ ਇੱਥੇ ਆਪੇ ਕੱਢ ਲੈਂਦੇ ਹੋ ਆ ਕੇ ਵੀ ਜਦੋਂ ਤੁਸੀਂ ਬਲਾਤਕਾਰੀਆਂ ਨੂੰ ਮਾਫ਼ ਕਰ ਦਿੰਦੇ ਹੋ, ਫਿਰ ਉੱਪਰੋਂ ਇਸ਼ਤਿਹਾਰ ਦੇ ਕੇ ਤੁਸੀਂ ਪ੍ਰਚਾਰ ਕਰਦੇ ਹੋ ਕਿ ਅਸੀਂ ਬਹੁਤ ਵਧੀਆ ਕੰਮ ਕੀਤਾ। ਹੈਰਾਨੀ ਦੀ ਗੱਲ ਇਹ ਆ ਵੀ ਪਿੱਛੇ ਜੇ ਇੱਕ ਹੋਰ ਬੰਦੇ ਨੇ ਮਾਫ਼ੀ ਮੰਗੀ, ਉਹਨੂੰ ਕੋਰਟ ਨੇ ਬਰੀ ਕਰਤਾ, ਤੇ ਉਹ ਅੱਗੋਂ ਸਾਡਾ ਜਹੇਦਾਰ ਪੁੱਛ ਰਿਹਾ ਵੀ ਤੁਸੀਂ ਆਹ ਕੰਮ ਕੀਤਾ, ਉਹ ਕਹਿੰਦਾ ਹਾਂਜੀ ਮੈਂ ਕੀਤਾ ਜੀ। ਹੁਣ ਇੱਥੇ ਦੋ ਗੱਲਾਂ ਤੁਹਾਡੀਆਂ ਸਮਝ ਨਹੀਂ ਆ ਰਹੀ ਵੀ ਤੁਸੀਂ ਕਰ ਕੀ ਰਹੇ ਹੋ ਸਿੱਖਾਂ ਦੇ ਵਿੱਚ, ਕਿਸ ਬੰਦੇ ਨੂੰ ਕਿਸ ਧਿਰ ਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ।
ਤੁਹਾਡੀਆਂ ਪੜ੍ਹਾਈਆਂ ਲਿਖਾਈਆਂ ਤੁਹਾਡੇ ਅਹੁਦੇ ਸਾਡੇ ਸਿੱਖਾਂ ਦੇ ਕੰਮ ਨਹੀਂ ਆ ਰਹੇ। ਇਹ ਗੱਲ ਤੁਸੀਂ ਕੰਨ ਖੋਲ ਕੇ ਸੁਣ ਲਓ, ਤੁਹਾਡਾ ਕਿਸੇ ਬੰਦੇ ਦਾ ਸਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਤੁਸੀਂ ਆਪਣੇ ਸਟੇਟਸ ਬਾਰੇ ਰੀਕਨਸੀਡਰ ਕਰੋ ਵੀ ਤੁਸੀਂ ਕੌਣ ਲੋਕ ਹੋ, ਕਿੱਥੋਂ ਕਿਵੇਂ ਤੁਸੀਂ ਪੈਦਾ ਹੋ ਕੇ ਆ ਗਏ ਔਰ ਸਿੱਖਾਂ ਨੂੰ ਗਾਈਡ ਕਰਨ ਲੱਗ ਪਏ। ਅਸੀਂ ਤਮਾਮ ਤਮਾਮ ਮੈਂ ਸਮੁੱਚੇ ਸਿਸਟਮ ਦੀ ਗੱਲ ਕਰ ਰਿਹਾ ਵੀ ਇੱਕ ਪਾਸੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਖੜੀ ਆ, ਦੂਸਰੇ ਪਾਸੇ ਟੱਕਰ ਦੇ ਵਿੱਚ ਇੱਕ ਧਿਰ ਖੜੀ ਹੋਈ ਹੈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਆਪਣੇ ਆਪ ਨੂੰ ਕਹਿ ਰਹੀ ਵੀ ਅਸੀਂ ਸਿੱਖ ਹਾਂ, ਅਸੀਂ ਇਹ ਹਾਂ, ਅਸੀਂ ਵੋ ਹਾਂ, ਬਹੁਤ ਕੁਝ ਕਰ ਰਹੇ ਨੇ। ਪੰਜਾਬ ਦੇ ਦੁਨੀਆ ਭਰ ਦੇ ਤਮਾਮ ਡੇਰੇਦਾਰ ਅਸੀਂ ਖੁੱਲਾ ਚੈਲੰਜ ਇਹਨਾਂ ਲੋਕਾਂ ਨੂੰ ਕਰਕੇ ਗੱਲ ਕਰ ਰਹੇ ਹਾਂ ਵੀ ਤੁਸੀਂ ਕਦੇ ਵੀ ਟਾਈਮ ਰੱਖ ਕੇ ਸਾਡੇ ਨਾਲ ਗੱਲ ਕਰ ਲਓ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਕੀ ਕਹਿੰਦੀ ਆ ਔਰ ਤੁਸੀਂ ਡੇਰਿਆਂ ਦੇ ਵਿੱਚ ਜਾਂ ਆਪੋ ਆਪਣੇ ਅੱਡਿਆਂ ਦੇ ਉੱਪਰ ਤੁਸੀਂ ਕੀ ਕੁਛ ਪ੍ਰਚਾਰ ਕਰਦੇ ਫਿਰਦੇ ਹੋ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਨਾਲ ਬਿਲਕੁਲ ਮੈਚ ਨਹੀਂ ਖਾਂਦਾ। ਅਸੀਂ ਤੁਹਾਨੂੰ ਖੁੱਲਾ ਚੈਲੰਜ ਕਰਕੇ ਗੱਲ ਚੱਲ ਰਹੇ ਹਾਂ। ਅੱਜ ਅਸੀਂ ਫਿਰ ਨਵੇਂ ਸਿਰਿਓਂ ਗੱਲ ਕਰਾਂਗੇ। ਤਖ਼ਤ ਪਟਨਾ ਸਾਹਿਬ ਦੇ ਜਿਹੜੇ ਸਾਬਕਾ ਚੇਅਰਮੈਨ ਨੇ ਸਾਧੂ ਭੁਪਿੰਦਰ ਸਿੰਘ, ਇਹ ਜੁੜ ਚੁੱਕੇ ਨੇ ਸਾਡੇ ਨਾਲ, ਜੁੜੇ ਹੋਏ ਨੇ। ਸਰ ਤੁਹਾਡਾ ਸਵਾਗਤ ਨਹੀਂ ਕਰਨਾ, ਮੈਂ ਪਹਿਲਾਂ ਮਾਫੀ ਮੰਗ ਚੁੱਕਿਆ ਵੀ ਸਵਾਗਤ ਅਸੀਂ ਕਿਸ ਮੂੰਹ ਨਾਲ ਕਰੀਏ ਕਿਉਂਕਿ ਸਾਡੇ ਹਾਲਾਤ ਚੰਗੇ ਨਹੀਂ ਹੈਗੇ। ਆਪਾਂ ਕੋਈ ਵਿਆਹ ਸ਼ਾਦੀ ਵਾਲਾ ਪ੍ਰੋਗਰਾਮ ਨਹੀਂ ਹੈਗਾ ਜਿੱਥੇ ਤੁਹਾਡੇ ਹਾਰ ਪਾ ਕੇ ਤੁਹਾਡਾ ਸਵਾਗਤ ਕਰੀਏ, ਮੈਂ ਮਾਫੀ ਚਾਹੁੰਦਾ ਇਸ ਗੱਲ ਲਈ। ਸਰ ਹੁਣ ਇੱਕ ਉੱਥੇ ਤਖ਼ਤ ਪਟਨਾ ਸਾਹਿਬ ਦੇ ਉੱਪਰ ਇੱਕ ਨਵੀਂ ਗੱਲਬਾਤ ਹੋ ਗਈ ਆ ਵੀ ਜਿਹੜੇ ਗਿਆਨੀ ਇਕਬਾਲ ਸਿੰਘ ਹੁਣੀ ਸੀ ਜਿਨ੍ਹਾਂ ਨੂੰ ਪਹਿਲਾਂ ਕੱਢਿਆ ਗਿਆ ਸੀ ਔਰ ਇਲਜ਼ਾਮ ਵੀ ਉਹ ਕੱਢਣ ਦੇ ਉੱਪਰ ਵੀ ਇਲਜ਼ਾਮ ਲੱਗਦੇ ਸੀ, ਗਿਆਨੀ ਗੌਰ ਦੇ ਉੱਪਰ ਵੀ ਇਹਨਾਂ ਨੇ ਕੱਢਿਆ ਕਿਸੇ ਤਰੀਕੇ ਨਾਲ, ਹੁਣੇ ਪਤਾ ਨਹੀਂ ਕਿਵੇਂ ਕੱਢਿਆ ਕੀ ਹੋਇਆ। ਤਾਂ ਅਸੀਂ ਚਾਹਾਂਗੇ ਵੀ ਤੁਸੀਂ ਜਿਹੜਾ ਵਿਵਾਦ ਤਖ਼ਤ ਪਟਨਾ ਸਾਹਿਬ ਦੇ ਉੱਪਰ ਜਿਹੜਾ ਇਸ ਟਾਈਮ ਸਿੱਖਾਂ ਦੀ ਬੇਇੱਜ਼ਤੀ ਦਾ ਕਲੰਕ ਦਾ ਘਰ ਬਣਦਾ ਜਾ ਰਿਹਾ, ਉਹ ਜਿਹੜਾ ਅਹੁਦੇਦਾਰੀਆਂ, ਤਖ਼ਤ ਦੀ ਗੱਲ ਨਹੀਂ ਕਰ ਰਿਹਾ ਮੈਂ, ਅਹੁਦੇਦਾਰੀਆਂ ਲੀਡਰਾਂ ਦੇ ਕਰਕੇ ਜਿਹੜਾ ਇਹ ਬੇਅਦਬੀ ਦਾ ਕਾਰਨ ਬਣ ਰਿਹਾ ਇੱਕ ਤਖ਼ਤ ਪਟਨਾ ਸਾਹਿਬ, ਇਹ ਕਾਰਨ ਕਿੱਥੋਂ ਪੈਦਾ ਹੋਏ, ਕੌਣ ਲੋਕ ਨੇ? ਸਰ ਜਿਹੜਾ ਐਪੀਸੋਡ ਇਹ ਸ਼ੁਰੂ ਕਿੱਥੋਂ ਹੁੰਦਾ ਹੈ, ਫਿਲਮ ਦੀ ਸਕ੍ਰਿਪਟ ਕੌਣ ਲਿਖ ਗਿਆ, ਕਿਵੇਂ ਇੰਨਾ ਕਲੰਕ ਲੱਗ ਰਹੇ ਨੇ ਉੱਥੇ? ਪਹਿਲਾਂ ਗਿਆਨੀ ਇਕਬਾਲ ਸਿੰਘ ਬਾਰੇ ਵੀ ਭਾਵੇਂ ਉਹ ਕਹਿਣ ਨੂੰ ਕੇਸ ਵੀ ਜਿੱਤ ਗਏ ਨੇ, ਬਹੁਤ ਕੁਝ ਉੱਥੇ ਹੋ ਰਿਹਾ। ਨਹੀਂ ਕੇਸ, ਉਹ ਸਾਰੀ ਗੱਲ ਹੁਣ ਅਸੀਂ ਡਿਸਕਸ਼ਨ ਕਰਦੇ ਹਾਂ। ਗਿਆਨੀ ਇਕਬਾਲ ਸਿੰਘ ਜਦੋਂ ਉਸ ਡਾਕੇ ਦੇ ਵਿੱਚ ਜਾਂਦੇ ਆ, ਜਦੋਂ ਉੱਥੇ ਬਾਹਰਲਾ ਸਿੱਖ ਨਹੀਂ ਉੱਥੇ ਲੋਕਲ, ਮੈਂ ਮਾੜੀ ਜਿਹੀ ਇੱਕ ਬੇਨਤੀ ਕਰ ਲਾਂ, ਤੁਸੀਂ ਗਿਆਨੀ ਇਕਬਾਲ ਸਿੰਘ ਵਾਲਾ ਐਪੀਸੋਡ ਪਹਿਲਾਂ ਖੋਲ ਕੇ ਦੱਸ ਦਿਓ ਵੀ ਐਕਚੁਅਲ ਹੋਇਆ ਕੀ ਸੀ ਉੱਥੇ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਜੀ ਗਿਆਨੀ ਇਕਬਾਲ ਸਿੰਘ ਇੱਕ ਗ੍ਰੰਥੀ ਦੇ ਤੌਰ ਤੇ ਲੁਧਿਆਣੇ ਤੋਂ ਜਾਂਦਾ ਹੈ ਔਰ ਉੱਥੇ ਗ੍ਰੰਥੀ ਲੱਗਦਾ ਔਰ ਸਮਾਂ ਪਾ ਕੇ ਆਪਣੀ ਸਿਆਣਪ ਕਹਿ ਲਓ, ਚਲਾਕੀਆਂ ਕਹਿ ਲਓ, ਉੱਥੇ ਇੱਕ ਵੱਡੇ ਅਹੁਦੇ ਤੇ ਪਹੁੰਚ ਜਾਂਦਾ ਹੈ। ਔਰ ਇਹ ਗੱਲ ਹੋਰ ਧਿਆਨ ਦੇਣ ਵਾਲੀ ਹੈ, ਉੱਥੋਂ ਦੇ ਕੌਨਸਟੀਟਿਊਸ਼ਨ ਦੇ ਵਿੱਚ ਹੈੱਡ ਗ੍ਰੰਥੀ ਦੀ ਪੋਸਟ ਹੈ, ਜਥੇਦਾਰ ਦੀ ਕੋਈ ਪੋਸਟ ਨਹੀਂ ਹੈ ਲਿਖਤੀ। ਓਕੇ, ਇਹ ਗੱਲ ਨੂੰ ਸਮਝ ਲੈਣਾ। ਇਹ ਜਥੇਦਾਰ ਅਸੀਂ ਸਾਰਿਆਂ ਨੂੰ ਜਥੇਦਾਰ ਕਹਿਣਾ ਸ਼ੁਰੂ ਕਰ ਗਏ ਹਾਂ, ਜਦਕਿ ਅਕਾਲ ਤਖ਼ਤ ਸਾਹਿਬ ਦਾ ਪੰਜਾਂ ਵਿੱਚੋਂ ਜਿਹੜਾ ਪੰਜ ਸਿੰਘ ਸਾਹਿਬ ਜਿਹੜੇ ਬੈਠਦੇ ਨੇ ਉਹਨਾਂ ਵਿੱਚੋਂ ਜਿਹੜਾ ਵੱਡਾ ਪ੍ਰਮੁੱਖ ਹੁੰਦਾ ਹੈ ਉਹਨੂੰ ਅਸੀਂ ਜਥੇਦਾਰ ਕਹਿ ਸਕਦੇ ਹਾਂ, ਜਿਹੜਾ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਹੈ। ਔਰ ਅਸੀਂ ਪਰਿਭਾਸ਼ਾ ਆਪਣੇ ਲਈ ਔਰ ਆਪਣੇ ਆਪ ਨੂੰ ਵੱਡਾ ਕਰਨ ਲਈ ਵਰਡ ਵਰਤਣੇ ਸ਼ੁਰੂ ਕਰ ਦਿੱਤੇ, ਸਾਡੀ ਗਿਰਾਵਟ ਉੱਥੋਂ ਸ਼ੁਰੂ ਹੋ ਜਾਂਦੀ ਹੈ ਜਦੋਂ ਅਸੀਂ ਖੁਦ ਵੀ ਜਿਹੜਾ ਇੱਕ ਦੂਜੇ ਦੇ ਸ਼ਰੀਕ ਬਣ ਬੈਠਦੇ ਹਾਂ ਤੇ ਆਪਣੇ ਆਪ ਨੂੰ ਜਥੇਦਾਰ ਕਹਿਣਾ ਸ਼ੁਰੂ ਕਰ ਦਿੱਤੇ। ਗਿਆਨੀ ਜਿੱਥੇ ਤੁਸੀਂ ਗੱਲ ਕੀਤੀ ਹੈ ਜੀ ਅੱਜ ਗਿਆਨੀ ਇਕਬਾਲ ਸਿੰਘ ਹੋਰਾਂ ਤੇ, ਗਿਆਨੀ ਇਕਬਾਲ ਸਿੰਘ ਹੋਰਾਂ ਦਾ ਮੈਂ ਥੋੜਾ ਜਿਹਾ ਪਿਛੋਕੜ ਦੱਸ ਕੇ ਫਿਰ ਕਿੱਥੋਂ ਗਿਰਾਵਟਾਂ ਸ਼ੁਰੂ ਹੁੰਦੀਆਂ ਨੇ ਇਹ ਸਾਰੀ ਗੱਲ ਕਰਦਾ। ਗਿਆਨੀ ਇਕਬਾਲ ਸਿੰਘ ਲੁਧਿਆਣੇ ਵਾਲੇ ਪਾਸੇ ਜਿੱਥੇ ਤੱਕ ਸਾਡੇ ਕੋਲ ਰਿਕਾਰਡ ਆਉਂਦਾ ਹੈ, ਲੁਧਿਆਣੇ ਦੇ ਵਿੱਚ ਗ੍ਰੰਥੀ ਦੇ ਤੌਰ ਦੇ ਉੱਤੇ ਹੁੰਦੇ ਨੇ। 1984 ਦੇ ਦਾਖੇ ਤੋਂ ਪਹਿਲਾਂ ਇਹ ਤਖ਼ਤ ਪਟਨਾ ਸਾਹਿਬ ਵੱਲ ਚਲੇ ਜਾਂਦੇ ਨੇ, ਉੱਥੇ ਵੀ ਐਜ਼ ਅ ਗ੍ਰੰਥੀ ਸੇਵਾ ਨਿਭਾਉਂਦੇ ਨੇ, ਸੇਵਾ ਨਿਭਾਉਂਦੇ ਨਿਭਾਉਂਦੇ ਆਪਣੀ ਚਤੁਰ ਆਪਣੀ ਸਿਆਣਪ ਦੇ ਨਾਲ ਇਹ ਕਿਧਰੇ ਨਾ ਕਿਧਰੇ ਹੈੱਡ ਗ੍ਰੰਥੀ ਦੀ ਪੋਸਟ ਤੇ ਪਹੁੰਚ ਜਾਂਦੇ ਨੇ। ਹੈੱਡ ਗ੍ਰੰਥੀ ਦੀ ਪੋਸਟ ਦੇ ਬਾਅਦ ਇਹ ਆਪਣੇ ਆਪ ਨੂੰ ਜਥੇਦਾਰ ਅਖਵਾਉਣ ਲੱਗ ਜਾਂਦੇ ਨੇ, ਜਦਕਿ ਇੱਕ ਗੱਲ ਨੂੰ ਮੈਂ ਕਲੀਅਰ ਕਰ ਦਿੰਦਾ ਕਿ ਉੱਥੋਂ ਦੇ ਕੌਨਸਟੀਟਿਊਸ਼ਨ ਦੇ ਵਿੱਚ ਕਿਧਰੇ ਵੀ ਜਥੇਦਾਰ ਲਫ਼ਜ਼ ਨਹੀਂ ਹੈ। ਔਰ ਮੈਂ ਕਈ ਵਾਰੀ ਬੇਨਤੀ ਕਰ ਚੁੱਕਾ ਵਾਂ ਕੌਮ ਦੇ ਵਿੱਚ, ਸਾਨੂੰ ਇਸ ਚੀਜ਼ ਨੂੰ ਸਮਝਣਾ ਪਏਗਾ ਔਰ ਸਾਨੂੰ ਦ੍ਰਿੜ ਹੋਣਾ ਪਏਗਾ ਕਿ ਗੁਰੂ ਸਾਹਿਬ ਨੇ ਸਾਨੂੰ ਪੰਜ ਸਿੰਘਾਂ ਦੇ ਲੜ ਲਾਇਆ, ਪੰਜ ਪਿਆਰਿਆਂ ਦੇ ਲੜ ਲਾਇਆ ਜਿਨ੍ਹਾਂ ਨੇ ਕੌਮ ਦਾ ਫੈਸਲਾ ਕਰਨਾ, ਜਿਸ ਵਿੱਚੋਂ ਦੀ ਪੰਜਾਂ ਵਿੱਚੋਂ ਜਿਹੜਾ ਵੱਡਾ ਏ ਉਹਨੂੰ ਅਸੀਂ ਜਥੇਦਾਰ ਕਹਿ ਸਕਦੇ ਹਾਂ, ਉਹ ਸਾਡੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋ ਸਕਦੇ ਨੇ। ਬਟ ਜਦੋਂ ਪੰਜੋ ਬੈਠਣਗੇ ਤੇ ਪੰਜੋ ਬਰਾਬਰ ਨੇ, ਪੰਜੋ ਸਿੰਘ ਸਾਹਿਬ ਪੰਜ ਪਿਆਰੇ ਨੇ ਸਾਡੇ ਲਈ, ਲੇਕਿਨ ਅਸੀਂ ਹਰ ਜਗ੍ਹਾ ਤੇ ਆਪਣੇ ਆਪਣੇ ਨੂੰ ਵੱਡਾ ਕਹਿਣ ਲਈ ਉਹ ਜਥੇਦਾਰ ਵਰਡ ਇਸਤੇਮਾਲ ਕਰ ਲਿਆ। ਹੁਣ ਗੱਲ ਆ ਗਈ ਜੀ ਗਿਆਨੀ ਇਕਬਾਲ ਸਿੰਘ ਦਾ ਇਹ ਰੂਪ ਕਿਵੇਂ ਜ਼ਾਹਰ ਹੁੰਦਾ ਹੈ, ਗਿਆਨੀ ਇਕਬਾਲ ਸਿੰਘ ਦੀਆਂ ਇਹ ਜਿਹੜੀਆਂ ਕੀਤੀਆਂ ਹੋਈਆਂ ਘੱਟ ਵਧੀਕੀਆਂ ਨੇ ਜਾਂ ਜਿਹੜੀਆਂ ਸਾਡੇ ਤੋਂ ਇਹ ਲੁੱਟ ਖਸੁੱਟ ਹੈ ਇਹ ਸਾਡੇ ਸਾਹਮਣੇ ਕਿਵੇਂ ਆ ਜਾਂਦੀ ਹੈ ਜੀ, ਇਹ ਵੀਰ ਜੀ ਮੈਂ ਤੁਹਾਨੂੰ ਦੱਸਾਂ। ਜਦੋਂ ਮੈਂ 2012 ਦੇ ਵਿੱਚ ਬੀਂਗ ਅ ਚੇਅਰਮੈਨ ਬਣਦਾ
ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਵੀ ਬਈ ਗਿਆਨੀ ਇਕਬਾਲ ਸਿੰਘ ਹੋਰਾਂ ਦੇ ਵਿੱਚ ਇੰਨੀਆਂ ਕਮੀਆਂ ਨੇ ਜਾਂ ਇੰਨੀਆਂ ਪਰੇਸ਼ਾਨੀਆਂ ਨੇ ਉੱਤੇ, ਕਿਉਂਕਿ ਉਸ ਸਮੇਂ ਮੀਡੀਆ ਦਾ ਟਾਈਮ ਨਹੀਂ ਹੁੰਦਾ। ਅੱਜ ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਤੁਸੀਂ ਮੀਡੀਆ ਦੇ ਟਾਈਮ ਦੇ ਉੱਤੇ ਜਿਵੇਂ ਮੈਂ ਅੱਜ ਇੰਨੀ ਦੂਰ ਬੈਠਾ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਆ, ਆਸਾਨੀ ਨਾਲ ਇੱਕ ਦੂਜੇ ਦੀ ਖਬਰਾਂ ਹੋ ਸਕਦੀਆਂ ਨੇ, ਸਾਨੂੰ ਮਿਲ ਸਕਦੀਆਂ ਨੇ। ਇਹ ਚੀਜ਼ਾਂ ਪਹਿਲੇ ਸਮੇਂ ਤੇ ਨਹੀਂ ਸਨ, ਈਵਨ ਸ਼ਹਿਰਾਂ ਤੋਂ ਨਹੀਂ ਪਤਾ ਲੱਗਦਾ ਸੀ। ਗਿਆਨੀ ਇਕਬਾਲ ਸਿੰਘ ਜਦੋਂ ਉੱਥੇ ਕਾਬਜ਼ ਹੋ ਜਾਂਦਾ ਹੈ, ਔਰ ਉੱਥੇ ਦੀ ਬਦਕਿਸਮਤੀ ਮੈਂ ਕਹਿ ਸਕਦਾ ਵਾਂ ਕਿ ਉੱਥੋਂ ਦੇ ਲੋਕ 1984 ਦੇ ਵਿੱਚ ਬਹੁਤੇ ਜਿਹੜੇ ਪਲਾਇਨ ਕਰ ਜਾਂਦੇ ਨੇ ਪੰਜਾਬ ਦੀ ਧਰਤੀ ਵੱਲ, ਵੀ ਜਦੋਂ 1984 ਦਾ ਘੱਲੋਘਾਰਾ ਹੁੰਦਾ ਹੈ, ਉਹਦੇ ਬਾਅਦ ਜਿਹੜੇ ਕੁਛ ਚੰਦ ਲੋਕ ਰਹਿ ਜਾਂਦੇ ਨੇ, ਉਸਦੇ ਵਿੱਚ ਇੱਕ ਫਾਇਦਾ ਲੈਣ ਦਾ ਜਿਹੜਾ ਇੱਕ ਕਹਿ ਲਈਏ ਤੇਜ਼ ਦਿਮਾਗ ਹੈ ਜਾਂ ਜਿਹੜਾ ਚਤਰ ਦਿਮਾਗ ਹੈ, ਉਹ ਗਿਆਨੀ ਇਕਬਾਲ ਸਿੰਘ ਦਾ। ਉਹ ਆਪਣੇ ਆਪ ਨੂੰ ਉੱਥੇ ਉਸਤੇ ਆਪਣਾ ਕਾਬਜ਼ ਕਰਦਾ, ਔਰ ਜਿੰਨੇ ਵੀ ਉੱਥੇ ਦੇ ਗ੍ਰੰਥੀ ਹੁੰਦੇ ਨੇ ਉਹਨਾਂ ਨੂੰ ਆਪਣੇ ਢੰਗ ਨਾਲ ਧੀਰੇ ਧੀਰੇ ਲਿਆਉਂਦਾ, ਉਹਨਾਂ ਨੂੰ ਪੜ੍ਹਾਉਂਦਾ ਨਹੀਂ ਹੈ, ਆਪਣੇ ਆਪ ਨੂੰ ਕਹਿਣ ਲਈ ਉਹ ਸਿਆਣਾ ਕਹਿੰਦਾ। ਉਹਨੂੰ ਇਹ ਪੁੱਛੋ ਆਪਣੇ ਵਰਗਾ ਵੀ ਜਿੰਨੀ ਸਿਆਣਪ ਤੁਹਾਡੇ ਕੋਲ ਹੈ, ਕਿ ਇੰਨੀ ਸਿਆਣਪ ਤੁਸੀਂ ਕਿਸੇ ਨੂੰ ਦਿੱਤੀ ਉੱਥੇ? ਉਨੀ ਕਿਸੇ ਕੋਲ ਵੀ ਸਿਆਣਪ ਇੰਨੀ ਨਹੀਂ ਹੈਗੀ ਹੈ, ਕਹਿਣ ਨੂੰ ਸਾਡਾ ਤਖ਼ਤ ਸਾਹਿਬ ਹੈਗੇ ਨੇ। ਔਰ ਉਹਦੇ ਬਾਅਦ ਤੁਸੀਂ ਦੇਖੋ ਇੱਕ ਉਹ ਪੈਸੇ ਦਾ ਲਾਲਚ, ਕਿਉਂਕਿ ਕਮੇਟੀਆਂ ਉੱਥੇ ਪਿਛਲਾ ਜਿਹੜਾ ਸਮਾਂ ਹੈ ਉਹ ਗਿਆਨੀ ਇਕਬਾਲ ਸਿੰਘ ਵੀ ਲਾਲਚੀ ਆ। ਮੈਂ ਉਹੀ ਹੁਣ ਤੁਹਾਨੂੰ ਦੱਸਣ ਜਾ ਰਿਹਾ, ਤੁਹਾਨੂੰ ਉਹਦੇ ਵਿੱਚ ਹੀ ਸਪਸ਼ਟ ਹੋ ਜਾਏਗਾ, ਤੁਹਾਡੀਆਂ ਗੱਲਾਂ ਦੇ ਸਾਰੀਆਂ ਗੱਲਾਂ ਖੁੱਲ ਜਾਣਗੀਆਂ। ਗਿਆਨੀ ਇਕਬਾਲ ਜਦੋਂ ਉੱਥੋਂ ਦੀ ਕਮੇਟੀ ਕੋਲ ਪੈਸਾ ਨਹੀਂ ਹੁੰਦਾ, ਗੋਲਕ ਖੋਲਦੇ ਨੇ, ਗੋਲਕ ਨੂੰ ਕੈਸ਼ ਵਰਤ ਜਾਂਦੇ ਨੇ। ਮਹਿੰਦਰ ਸਿੰਘ ਢਿੱਲੋ ਜੋ ਅੱਜ ਉਹਦਾ ਸਾਥੀ ਹੈ, ਇਹੀ ਹੀ ਉਹਦਾ ਪੁਰਾਣਾ ਸਾਥੀ ਹੈ, ਇਹ ਅੱਜ ਦਾ ਸਾਥ ਨਹੀਂ ਉਹਨਾਂ ਦਾ। ਇਹ ਨਾ ਇਹ ਢਿੱਲੋਂ ਵਾਲਾ ਐਪੀਸੋਡ ਤੇ ਗਿਆਨੀ ਇਕਬਾਲ ਵਾਲਾ ਐਪੀਸੋਡ ਆਪਾਂ ਬਾਅਦ ਚੋਂ ਕਰਦੇ ਹਾਂ। ਪਹਿਲਾਂ ਤੁਸੀਂ ਜਿਹੜਾ ਇੱਕ ਰੌਲਾ ਪਿਆ ਸੀ ਗਿਆਨੀ ਇਕਬਾਲ ਸਿੰਘ ਹੁਣਾਂ ਦਾ ਵੀ ਕੋਈ ਜਿਹਦੇ ਕਰਕੇ ਉਹਨਾਂ ਨੂੰ ਕੱਢਿਆ ਗਿਆ ਸੀ, ਤਾਂ ਕਿ ਸੰਗਤ ਨੂੰ ਦੁਬਾਰਾ ਤੁਹਾਡੇ ਇਹਨਾਂ ਦੇ ਜਖਮਾਂ ਤੇ ਦੁਬਾਰਾ ਫਿਰ ਕਰਨਾ ਪਏਗਾ ਸਾਨੂੰ। ਗਿਆਨੀ ਇਕਬਾਲ ਸਿੰਘ ਦਾ ਐਪੀਸੋਡ ਖੁੱਲਣਾ ਸ਼ੁਰੂ ਹੋ ਜਾਂਦਾ ਜੀ ਜਦੋਂ 2012 ਦੇ ਵਿੱਚ ਗੁਰੂ ਸਾਹਿਬ ਮੇਰੇ ਤੋਂ ਸੇਵਾ ਲੈਣ ਲਈ ਮੈਨੂੰ ਉੱਥੋਂ ਦੀ ਕਮੇਟੀ ਜਿਹੜੀ ਹੈ ਦਿੱਲੀ ਤੋਂ ਉੱਥੇ ਸੱਦਦੀ ਹੈ। ਜਦੋਂ ਉੱਥੇ ਜਾ ਕੇ ਗੱਲਬਾਤ ਸ਼ੁਰੂ ਹੁੰਦੀ ਹੈ ਤਾਂ ਉੱਥੋਂ ਲੋਕਾਂ ਤੋਂ ਮੈਨੂੰ ਪਤਾ ਕਈ ਚੀਜ਼ਾਂ ਪਤਾ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਔਰ ਉਸੇ ਦੌਰਾਨ ਮੈਂ ਉਹਨਾਂ ਦੀ ਧਰਮ ਪਤਨੀ ਕਹਿ ਲਵਾਂ, ਹੁਣ ਪਹਿਲੀ ਕਹਿ ਲਾਂ, ਦੂਜੀ ਕਹਿ ਲਾਂ, ਤੀਜੀ ਕਹਿ ਲਾਂ, ਉਹਨਾਂ ਦੇ ਨਾਲ ਵੀ ਮੁਲਾਕਾਤ ਹੁੰਦੀ ਹੈ, ਕਿਉਂਕਿ ਉਹ ਤਖ਼ਤ ਸਾਹਿਬ ਦੇ ਉਹਦੇ ਦਾਇਰੇ ਵਿੱਚ ਰਹਿੰਦੇ ਨੇ। ਔਰ ਉਹਦੇ ਬਾਅਦ ਮੈਨੂੰ ਪਤਾ ਲੱਗਦਾ ਜੀ ਇਹਨਾਂ ਦੀ ਇਹ ਔਲਾਦਾਂ ਨੇ, ਇਹ ਪੁੱਤਰ ਹੈ, ਇੱਥੇ ਅਕਾਊਂਟੈਂਟ ਲੱਗਿਆ, ਫਿਰ ਪਤਾ ਲੱਗਦਾ ਧੀਰੇ ਧੀਰੇ ਗੱਲ ਖੁੱਲਦੀ ਹੈ। ਬੜੀ ਹੈਰਾਨੀ ਦੀ ਗੱਲ ਹੁੰਦੀ ਹੈ, ਕਿਉਂਕਿ ਮੈਂ ਐਜ਼ ਅ ਬੀਂਗਾ ਧਰਮ ਪ੍ਰਚਾਰ ਕਮੇਟੀ ਜਾਣਾ ਤੇ ਮੇਰਾ ਫਰਜ਼ ਹੁੰਦਾ ਹੈ ਕਿ ਮੈਂ ਉੱਥੋਂ ਦਾ ਦੇਖਾਂ ਵੀ ਧਾਰਮਿਕ ਪੱਧਰ ਜਿਹੜਾ ਹੈ, ਧਾਰਮਿਕ ਖੇਤਰ ਸਾਡਾ ਹੈ, ਜਾਂ ਜਿਹੜੀ ਉੱਥੋਂ ਦੀ ਸਿੱਖਿਆ ਹੋਵੇ ਜਿਹੜੇ ਗ੍ਰੰਥੀਆਂ ਦੀ, ਉਹਨਾਂ ਦੀ ਕਿੰਨੀ ਲਿਆਕਤ ਹੈ, ਜਾਂ ਅਸੀਂ ਉੱਥੇ ਕੀ ਕੰਮ ਕਰ ਰਹੇ ਹਾਂ, ਕੀ ਕਰਨ ਜੋਗੇ ਹਾਂ। ਮੈਨੂੰ ਉਹਦੇ ਵਿੱਚ ਉਹ ਰੋਕਾਂ ਖੜੀਆਂ ਕਰਦੇ ਨੇ, ਉਸੇ ਦੌਰਾਨ ਮੇਰੇ ਕੋਲ ਇਹ ਗੱਲਾਂ ਖੁੱਲ ਕੇ ਸਾਹਮਣੇ ਆਉਂਦੀਆਂ ਨੇ। ਔਰ ਬੜੀ ਹੈਰਾਨੀ ਦੀ ਗੱਲ ਹੈ, ਇੱਕ ਦੋਸ਼ ਨਹੀਂ ਸਾਹਮਣੇ ਆਉਂਦਾ, ਮੇਰੇ ਕੋਲ ਸਾਹਮਣੇ ਦੋਸ਼ ਆਉਂਦਾ ਹੈ ਕਿ ਵੀ ਗਿਆਨੀ ਇਕਬਾਲ ਸਿੰਘ ਇੱਥੇ ਤਖ਼ਤ ਸਾਹਿਬ ਤੇ ਇੱਕ ਗੁਰੂ ਕਾ ਪ੍ਰੇਮੀ ਆਉਂਦਾ ਹੈ ਜਿਹੜਾ ਕਿ 90 ਲੱਖ ਰੁਪਈਏ ਇੱਥੋਂ ਦੇ ਕਮੇਟੀ ਨੂੰ ਦੇਣ ਦੀ ਗੱਲ ਕਰਦਾ ਹੈ, ਵੀ ਇੱਥੋਂ ਦੇ ਜਿਹੜੇ ਸੇਵਾਦਾਰਾਂ ਦੇ ਹਾਲਾਤ ਨੇ ਜਾਂ ਇੱਥੋਂ ਦੀ ਜਿਹੜੀ ਸੈਲਰੀ ਨਹੀਂ ਦਿੱਤੀ ਜਾ ਰਹੀ ਤੇ ਇਹ ਮੇਰੇ ਵੱਲੋਂ ਸੇਵਾ ਹੈਗੀ ਹੈ ਤੇ ਤੁਸੀਂ ਇਹਦੇ ਨਾਲ ਇਹਨੂੰ ਸਾਰਿਆਂ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ ਸਹੀ ਕਰੋ। ਔਰ ਉਹ 90 ਲੱਖ ਰੁਪਈਆ ਜਿਹੜਾ ਹੈ ਗਿਆਨੀ ਇਕਬਾਲ ਸਿੰਘ ਆਪਣੇ ਅਕਾਊਂਟ ਹੀ ਪਾ ਲੈਂਦਾ। ਪੁੱਛੀਏ ਵੀ ਗ੍ਰੰਥੀ ਇਹ ਗੱਲ ਕਨਫਰਮ ਹੈ ਜੀ? ਇਹ 500% ਕਨਫਰਮ, 100 ਨਹੀਂ 500% ਕਨਫਰਮ। ਦੀਦਾਰ ਸਿੰਘ ਬੈਂਸ ਪਰਿਵਾਰ ਤੋਂ ਇਸ ਤਰ੍ਹਾਂ ਪੈਸਾ ਜਾਂਦਾ, ਔਰ ਪੈਸਾ ਕਢਵਾਇਆ ਜਾਂਦਾ ਇਹਨਾਂ ਦੇ ਅਕਾਊਂਟ ਤੋਂ। ਔਰ ਉਹ ਕਢਾਉਂਦਾ ਕੌਣ ਹੈ? ਉਸ ਵੇਲੇ ਦਾ ਜਨਰਲ ਸਕੱਤਰ ਰਾਜਾ ਸਿੰਘ, ਉੱਥੋਂ ਦਾ ਪਟਨਾ ਸਾਹਿਬ ਦਾ ਇੱਕ ਬੰਦਾ ਤੁਹਾਨੂੰ ਜਿਹੜਾ ਹੈ ਤੁਹਾਨੂੰ ਇਸ ਗੱਲ ਨੂੰ ਦੱਸ ਸਕਦਾ, ਹਾਮੀ ਭਰ ਸਕਦਾ। ਜਿਹੜਾ ਪੈਸੇ ਕਢਵਾਏ ਫਿਰ ਜਹੇਦਾਰ ਨੇ ਵਾਪਸ ਕਰਤੇ ਪੈਸੇ? ਫਿਰ ਇਹ ਉੱਥੋਂ ਦੇ ਜਨਰਲ ਸਕੱਤਰ ਨੇ ਜੀ ਨਾ ਕਿ ਦਮ ਕਰਕੇ ਕਢਾਈ ਜ਼ਬਰਦਸਤੀ। ਔਰ ਇਸ ਤੋਂ ਇਲਾਵਾ ਤੁਹਾਨੂੰ ਮੈਂ ਦੱਸ ਦਿੰਦਾ, ਉਹਦੀ ਇੱਕ ਵੀਡੀਓ ਵੀ ਵਾਇਰਲ ਹੋਈ, ਔਰ ਉਸ ਮੈਂ ਨਿਹੰਗ ਸਿੰਘ ਨੂੰ ਮਿਲਿਆ ਮੇਰੇ ਟੈਨਿਓਰ ਦੇ ਦੌਰਾਨ। ਛੋਟੀ ਜੀ ਗੱਲ ਹੈਗੀ ਹੈ, ਲੇਕਿਨ ਪੈਸਾ ਦਬੜੀ ਦੀ ਚੋਰੀ ਤੇ ਲੱਖ ਦੀ ਚੋਰੀ, ਚੋਰੀ ਚੋਰੀ ਹੈ, ਚੋਰੀ ਚੋਰੀ ਹੈ ਜੀ। ਕਰਨਾਲ ਦੇ ਵਿੱਚ ਵਿਚਰਦਿਆਂ ਮੈਨੂੰ ਕੋਈ ਕੰਮ ਪਿਆ ਤੇ ਉੱਥੇ ਇੱਕ ਨਿਹੰਗ ਸਿੰਘ ਹੋਰਾਂ ਦੀ, ਜਿਨ੍ਹਾਂ ਦੀ ਅੱਖਾਂ ਵਿੱਚ ਮੋਤੀਆ ਆਇਆ ਔਰ ਬੜੇ ਬਜ਼ੁਰਗ ਨੇ, ਉਹਨਾਂ ਨਾਲ ਮੁਲਾਕਾਤ ਹੋਈ। ਮੈਨੂੰ ਕਹਿੰਦੇ ਨੇ ਜੀ ਮੈਂ ਗਿਆਨੀ ਇਕਬਾਲ ਸਿੰਘ ਹੋਰੀ ਆਏ ਸਨ, ਉਹਨਾਂ ਨੂੰ ਲੱਖ ਰੁਪਏ ਦਾ ਚੈੱਕ ਦਿੱਤਾ ਸੀ ਤੇ ਕਿਹਾ ਸੀਗਾ ਕਿ ਵੀ ਇਹਦੀ ਮੈਨੂੰ ਰਸੀਦ ਭੇਜ ਦੇਣਾ। ਕਹਿੰਦੇ ਜਦੋਂ ਮੈਂ ਮੁੜ ਉਹਨਾਂ ਨੂੰ ਫੋਨ ਕੀਤਾ ਮਹੀਨਾ ਦੋ ਪਾ ਕੇ ਤੇ ਕਹਿੰਦੇ ਨੇ ਵੀ ਉਹ ਤੇ ਲੱਗ ਗਏ ਤੇ ਰਸੀਦ ਕਾਹਦੀ, ਤੁਸੀਂ ਤਾਂ ਸੇਵਾ ਦਿੱਤੀ ਸੇਵਾ ਗਈ। ਉਹ ਕਹਿੰਦੇ ਨੇ ਭਾਈ ਸੇਵਾ ਮੈਂ ਤੈਨੂੰ ਕਹੀ ਵੀ ਕਮੇਟੀ ਪਾ ਦੇ ਜਾਂ ਉੱਥੇ ਕਿਧਰੇ ਜਿੱਥੇ ਵੀ ਦੇਣੇ ਨੀ ਮੈਨੂੰ ਉਹਦੀ ਰਸੀਦ ਤੇ ਦੇ, ਇਹ ਸੇਵਾ ਮੇਰੀ ਪਹੁੰਚ ਗਈ ਹੈ 10ਵੇਂ ਪਾਤਸ਼ਾਹ ਦੇ ਘਰ।
ਤੇ ਅੱਗੋਂ ਦੀ ਉਹਨੂੰ ਕਹਿੰਦੇ ਨੇ ਵੀ ਮੈਂ ਤੇਰੇ ਸਿਰ ਤੇ ਮਾਰਾਂਗਾ ਪੈਸਾ। ਇਹ ਬਕਾਇਦਾ ਇੱਕ ਵੀਡੀਓ ਹੈਗੀ ਹੈ ਜੀ, ਆਡੀਓ ਆਪਸੀ ਕਾਲ ਕਰਨ ਦੀ, ਉਹ ਵਾਇਰਲ ਹੋਈ ਹੈ। ਉਹ ਵੀ ਮੈਂ ਤੁਹਾਨੂੰ ਕਹੋਗੇ ਤੇ ਲਿੰਕ ਦੇ ਦਾਂਗਾ, ਉਹ ਤੁਹਾਨੂੰ ਮਿਲ ਵੀ ਜਾਏਗੀ ਉਹਦੇ ਤੇ ਯੂਟਿਊਬ ਦੇ ਉੱਤੇ, ਤੁਸੀਂ ਚੈੱਕ ਕਰੋਗੇ। ਔਰ ਉਹ ਨਿਹੰਗ ਨੇ ਦਮੜੀ ਦਮੜੀ ਇਕੱਠੀ ਕਰਕੇ ਆਪਣੀ ਪੈਸਾ ਦਿੱਤਾ। ਤੇ ਹੁਣ ਜੇ ਇਹੋ ਜਿਹਾ ਕਿਰਦਾਰ ਪੈਸੇ ਨੂੰ ਲੈ ਕੇ, ਤੁਹਾਨੂੰ ਇਹ ਦੋ ਉਦਾਹਰਨਾਂ ਤੋਂ ਸਮਝ ਆ ਜਾਏਗਾ, ਇਸ ਤਰ੍ਹਾਂ ਦੇ ਕਈ ਉਦਾਹਰਨ ਨੇ ਪੈਸੇ ਨੂੰ ਲੈ ਕੇ ਇਹਨਾਂ ਦੀ ਹੇਰਾਫੇਰੀ। ਜਦਕਿ ਗ੍ਰੰਥੀਆਂ ਦਾ, ਸੇਵਾਦਾਰਾਂ ਦਾ, ਜਥੇਦਾਰਾਂ ਤੱਕ ਦਾ ਮੈਂ ਕਹਿੰਦਾ ਵਾ ਪੈਸੇ ਦਾ ਕੀ ਮਤਲਬ, ਕਮੇਟੀਆਂ ਕਿਸ ਗੱਲ ਤੇ ਹੁੰਦੀਆਂ ਨੇ, ਪ੍ਰਧਾਨ ਸਕੱਤਰ ਕਿਸ ਗੱਲ ਤੇ ਹੁੰਦੇ ਨੇ, ਅਕਾਊਂਟ ਡਿਪਾਰਟਮੈਂਟ ਕਿਸ ਚੀਜ਼ ਦੇ ਹੁੰਦੇ ਨੇ, ਇਹ ਰਸੀਦਾਂ ਤੇ ਜਾ ਕੇ ਉੱਥੇ ਕਟਾਣੀਆਂ ਹੁੰਦੀਆਂ ਨੇ। ਇਹ ਪਟਨਾ ਸਾਹਿਬ ਹੀ ਮੈਨੂੰ ਜ਼ਿਆਦਾ ਰੌਲਾ ਨਜ਼ਰ ਆਇਆ ਵੇ, ਤੇ ਬੜੀ ਹੈਰਾਨੀ ਦੀ ਗੱਲ ਹੈ। ਫਿਰ ਦੂਜੇ ਪਾਸੇ ਦੇਖੋ, ਗਿਆਨੀ ਇਕਬਾਲ ਸਿੰਘ ਇੱਕ ਵਿਆਹ ਕਰਦਾ ਹੈ, ਉਹਦੀ ਇੱਕ ਪਤਨੀ ਉਹਨੂੰ ਕਿਵੇਂ ਛੱਡ ਜਾਂਦੀ ਹੈ, ਕਿਉਂ ਨੱਠ ਜਾਂਦੀ ਹੈ ਕਿਸੇ ਦੇ ਨਾਲ, ਇਹ ਉਹਨਾਂ ਦਾ ਘਰ ਦਾ ਮੈਟਰ। ਲੇਕਿਨ ਬੜੀ ਹੈਰਾਨੀ ਦੀ ਗੱਲ ਹੈ, ਜਿਹੜੀ ਇੱਕ ਤੁਰ ਗਈ ਹੈ ਉਹਨੂੰ ਬਿਨਾਂ ਤਲਾਕ ਦਿੱਤਿਆਂ, ਉਹਦੇ ਬਿਨਾਂ ਕਾਰਵਾਈ ਕੀਤਿਆਂ, ਇਹ ਮਹਾਰਾਜ ਜੀ ਦੂਜਾ ਵਿਆਹ ਕਰ ਲੈਂਦੇ ਨੇ, ਔਰ ਦੂਜੇ ਦੇ ਨਾਲ ਰਹਿੰਦੇ ਆ, ਉਹਦੇ ਨਾਲ ਲੜਾਈ ਝਗੜਾ ਹੁੰਦਾ ਤੇ ਪਹਿਲੀ ਮੁੜ ਵਾਪਸ ਆਉਂਦੀ ਹੈ ਤੇ ਉਹਨੂੰ ਵੀ ਕਬੂਲ ਲੈਂਦੇ ਨੇ। ਓਏ ਹੋਏ, ਅੱਛਾ, ਹਾਂਜੀ, ਉਹਨੂੰ ਵੀ ਕਬੂਲ ਲੈਂਦੇ ਨੇ। ਹੁਣ ਇਹਨਾਂ ਨੂੰ ਪੁੱਛੀਏ ਭਾਈ ਇਹ ਕੀ ਗੱਲ, ਤੇ ਅੱਗੋਂ ਦੀ ਜਵਾਬ ਮਿਲਦਾ ਜੀ ਇਤਿਹਾਸ ਵੇਖੋ, ਰਾਜਾ ਮਹਾਰਾਜਾ ਨੇ ਕੀਤਾ ਤੇ ਗੁਰੂ ਸਾਹਿਬ ਨੇ ਕੀਤਾ ਤੇ ਮੈਂ ਨਹੀਂ ਕਰ ਸਕਦਾ। ਫਿਰ ਇਹਨਾਂ ਦੇ ਪਾਸਪੋਰਟ ਤੇ ਦੇਖੋ ਜੀ, ਤੀਜਾ ਨਾਂ ਹੈ, ਦੋ ਬੀਬੀਆਂ ਦਾ ਦੋਨਾਂ ਦੇ ਨਾਂ ਤੋਂ ਇਲਾਵਾ ਤੀਜਾ ਨਾਮ ਇੱਕ ਪਾਸਪੋਰਟ ਤੇ ਨਜ਼ਰ ਆਉਂਦਾ ਵੇ। ਉਹ ਮੈਂ ਬੜਾ ਹੈਰਾਨ ਹੋਇਆ ਇਹਨਾਂ ਨੂੰ ਪੁੱਛਣ ਤੇ, ਇਹਨਾਂ ਨੇ ਅੱਗੋਂ ਦੀ ਮੈਨੂੰ ਇਹ ਜਵਾਬ ਦਿੱਤਾ ਕਿ ਵੀ ਗੁਰੂ ਸਾਹਿਬ ਨੇ ਵੀ ਕਈ ਵਿਆਹ ਕੀਤੇ ਨੇ, ਰਾਜੇ ਮਹਾਰਾਜੇ ਕਰਦੇ ਤੇ, ਜੇ ਮੈਂ ਕਰ ਲਿਆ ਤੇ ਕੀ ਹੋ ਗਿਆ। ਹੁਣ ਇਹ ਕੀ, ਅਗਰ ਮੈਂ ਕਹਾਂ ਇਹ ਬਜਰ ਕੁਰੈਤ ਨਹੀਂ ਸੀਗੀ, ਇਹ ਬਜਰ ਕੁਰੈਤ ਹੀ ਗਿਣੀ ਜਾਂਦੀ ਹੈ ਵੀ ਇੱਕ ਤੁਹਾਡੀ ਚਲੀ ਗਈ ਤੇ ਫਿਰ ਤੁਸੀਂ ਦੂਜੀ ਨਾਲ ਵਿਆਹ ਕਰ ਲਿਆ। ਨਹੀਂ ਸਰ, ਅੱਜ ਕੱਲ ਨਾ ਬੱਜਰ ਕੁਰੈਤਾਂ ਮਾਫ ਕਰਨ ਦਾ, ਅਸੀਂ ਠੇਕਾ ਵੱਡੀ ਫੈਕਟਰੀ ਲਾਈ ਹੋਈ ਆ ਬਾਦਲ ਪਰਿਵਾਰ ਦੇ ਕਹੇ ਦੇ ਉੱਪਰ, ਤੁਹਾਨੂੰ ਪਤਾ ਹੀ ਆ, ਪਹਿਲਾਂ ਸਰਸੇ ਵਾਲਾ ਮਾਫ ਕਰਤਾ, ਹੋਰ ਵੀ ਬੜੇ ਕੁਛ, ਇੱਥੇ ਵੱਡਾ ਇੱਕ ਮੋਗਾ ਲਾਇਆ ਹੋਇਆ ਇਹਨਾਂ ਨੇ, ਸੀਵਰੇਜ ਪਾ ਲਿਆ ਵੀ ਬੱਜਰ ਕੁਰੈਤਾਂ ਵਾਲਾ ਗੰਦ ਇੱਧਰ ਨੂੰ ਆ ਜੇ, ਅਸੀਂ ਮਾਫ ਫਿਲਟਰ ਕਰ ਕਰਕੇ ਉਹਨੂੰ ਪੰਥਕ ਬਣਾ ਕੇ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਫਿਰ ਅਸੀਂ ਕਵਾਂਗੇ ਵੀ ਤੁਸੀਂ ਧਾਰਮਿਕ ਉਹਦੇ ਵਿੱਚ ਨਹੀਂ ਵਿਚਰ ਸਕਦੇ, ਰਾਜਨੀਤੀ ਵਿੱਚ ਵਿਚਰ ਲਓ। ਜਦਕਿ ਗੁਰੂ ਸਾਹਿਬ ਕੀ ਕਹਿੰਦੇ ਨੇ ਵੀ ਤਖਤ ਦੇ ਉੱਪਰ ਵੀ ਉਹੀ ਬੰਦਾ ਬੈਠੇ ਜਿਹੜਾ ਲਾਇਕ ਹੋਵੇ, ਤੇ ਸਾਡੇ ਜਹੇਦਾਰ ਕੀ ਕਰ ਰਹੇ ਨੇ, ਸੀਵਰੇਜ ਦੇ ਵਿੱਚੋਂ ਗੰਦਾ ਪਾਣੀ ਕੱਢ ਕੇ ਤੇ ਇਹ ਫਿਲਟਰ ਬਣੇ ਹੋਏ ਨੇ ਸਾਡੇ ਜਹੇਦਾਰ, ਇਹ ਇਹਨਾਂ ਦੇ ਕਰਤੂਤਾਂ ਨੇ ਇੱਥੇ ਪੰਜਾਬ ਦੇ ਵਿੱਚ। ਹੁਣ ਦੇਖੋ ਗਿਆਨੀ ਇਕਬਾਲ ਸਿੰਘ ਦੇ ਉੱਤੇ ਮਾਇਆ ਦੀ ਗੱਲ, ਮਾਇਆ ਨੂੰ ਹੇਰਾਫੇਰੀ, ਮਾਇਆ ਨੂੰ ਕਾਬਜ਼ ਰੱਖਣਾ, ਇਹ ਅਮਾਨਤ ਦੀ ਖਿਆਨਤ ਵਾਲੀ ਗੱਲ, ਵਿਆਹਾਂ ਦਾ ਜ਼ਿਕਰ। ਫਿਰ ਤੀਸਰਾ ਗੱਲ ਆਉਂਦੀ ਹੈ ਜੀ, ਇਹਨਾਂ ਦਾ ਸਪੁੱਤਰ ਇਹਨਾਂ ਦੇ ਨਾਲ ਰਹਿੰਦਾ ਹੈ, ਮੈਂ ਤੇ ਸਪੁੱਤਰ ਕਵਾਂ, ਪੁੱਤਰ ਕਵਾਂ, ਕਪੁੱਤਰ ਕਵਾਂ, ਹੁਣ ਇਹ ਜਾਣਨ ਕੌਣ ਹੈ ਇਹਨਾਂ ਦਾ। ਉਹ ਇਹਨਾਂ ਦੇ ਨਾਲ ਰਹਿੰਦਾ ਹੈ, ਤਖਤ ਸਾਹਿਬ ਦੀ ਹਦੂਦ ਵਿੱਚ ਰਹਿੰਦਾ ਹੈ, ਔਰ ਅਕਾਊਂਟੈਂਟ ਦਾ ਕੰਮ ਕਰਦਾ ਹੈ। ਬੜੀ ਹੈਰਾਨੀ ਦੀ ਗੱਲ ਹੈ, ਉਹਦੇ ਸਾਨੂੰ ਖਬਰਾਂ ਮਿਲਦੀਆਂ ਹਨ ਕਿ ਉਹ ਨਿਤ ਸ਼ਰਾਬ ਪੀਂਦਾ ਹੈ ਤੇ ਆ ਸ਼ਰਾਬ ਪੀ ਕੇ ਤਖਤ ਸਾਹਿਬ ਦੀ ਹਦੂਦ ਵਿੱਚ ਆਉਂਦਾ ਹੈ। ਮੇਰੇ ਕੋਲ ਇਨਕੁਆਇਰੀ ਆਉਂਦੀ ਹੈ, ਰਾਤ ਨੂੰ ਮੈਨੂੰ ਦੱਸਿਆ ਜਾਂਦਾ ਹੈ ਕਿ ਵੀ ਉਹ ਸ਼ਰਾਬ ਪੀ ਕੇ ਆਇਆ, ਮੈਂ ਤਖਤ ਸਾਹਿਬ ਦੇ ਉੱਤੇ ਇਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਖੜਾਉਂਦਾ ਵਾਂ ਗਿਆਨੀ ਇਕਬਾਲ ਸਿੰਘ ਦਾ, ਤੇ ਗਿਆਨੀ ਇਕਬਾਲ ਸਿੰਘ ਬਾਹਰ ਆਉਂਦੇ ਨੇ, ਕੋਈ ਹੋਰ ਨਹੀਂ ਆਉਂਦਾ। ਮੈਂ ਕਿਹਾ ਜੀ ਮੈਨੂੰ ਸਿੰਘ ਸਾਹਿਬ ਪਤਾ ਲੱਗਾ ਇਸ ਤਰ੍ਹਾਂ ਸ਼ਰਾਬ ਪੀ ਕੇ ਆਇਆ, ਕਹਿੰਦਾ ਉਹ ਕਿਹੜਾ ਆਇਆ, ਇੱਥੇ ਕੌਣ ਸ਼ਰਾਬ ਪੀਂਦਾ ਹੈ, ਤੇਰਾ ਦਿਮਾਗ ਖਰਾਬ ਹੈ, ਰਾਤੀ ਸੁੱਤਿਆਂ ਨੂੰ ਜਗਾਨਾ ਪਿਆ। ਮੈਂ ਕਿਹਾ ਜੀ ਉਹ ਹੁਣੇ ਪੌੜੀਆਂ ਚੜ ਕੇ ਆਇਆ ਅੰਦਰ, ਤੇ ਅਗਰ ਉਹ ਆਇਆ ਤੇ ਸੱਚ ਦੱਸੋ, ਨਹੀਂ ਤੇ ਉਹਨੂੰ ਮੈਨੂੰ ਮਿਲਾ ਦਵੋ। ਉਹਨਾਂ ਨੇ ਖੈਰ ਮੈਨੂੰ ਨਹੀਂ ਮਿਲਾਇਆ, ਲੇਕਿਨ ਚਲੋ ਇਹ ਉਸ ਵੇਲੇ ਨਹੀਂ ਮਿਲਾਇਆ। ਲੇਕਿਨ ਬਾਅਦ ਵਿੱਚ ਸਾਡੇ ਹੱਥ 'ਚ ਇੱਕ ਵੀਡੀਓ ਆ ਜਾਂਦੀ ਹੈ ਜਿਹਦੇ ਵਿੱਚ ਉਹ ਤਖਤ ਸਾਹਿਬ ਦੀ ਇੱਕ, ਪਿੱਛੇ ਸਾਡੇ ਕੋਲ ਜ਼ੋਹਰੀ ਨਿਵਾਸ ਹੈ, ਸਾਡੀ ਸਰਾਂ ਹੈਗੀ ਹੈ, ਉਹਦੇ ਇੱਕ ਕਮਰੇ ਦੇ ਵਿੱਚ ਸ਼ਰਾਬ ਤੇ ਪੀ ਰਿਹਾ, ਉਹਦੇ ਨਾਲ ਸੁੱਟੇ ਲਾਉਂਦਿਆਂ ਦੀ ਵੀਡੀਓ ਸਾਡੇ ਹੱਥ 'ਚ ਆ ਜਾਂਦੀ ਹੈ। ਅੱਛਾ, ਤੰਬਾਕੂ ਦਾ ਸੇਵਨ ਕਰਦਾ ਹੈ, ਇਤਿਹਾਸ ਸਾਖੀਆਂ ਤੋਂ ਪਤਾ ਲੱਗਦਾ ਹੈ, ਦਸਵੇਂ ਪਾਤਸ਼ਾਹ ਦਾ ਘੋੜਾ ਜਿਹੜਾ ਹੈ ਉਹ ਤੰਬਾਕੂ ਦੇ ਖੇਤ 'ਚ ਨਹੀਂ ਵੜਿਆ ਸੀ, ਤੇ ਇੱਥੇ ਜਿਹੜੇ ਇੱਕ ਕੌਮ ਦੇ ਸਰਮੋਰ ਆਪਾਂ ਹੈਡ ਗ੍ਰੰਥੀ ਬਿਠਾਏ ਹੋਣ, ਜਿਹੜੇ ਜਥੇਦਾਰ ਕਹਿੰਦੇ ਹੋਈਏ, ਉਹਨਾਂ ਦੀ ਔਲਾਦ, ਔਰ ਉਹ ਵੀ ਤਖਤ ਸਾਹਿਬ ਦੀ ਹਦੂਦ ਦੇ ਵਿੱਚ ਰਹਿੰਦਾ ਹੋਵੇ, ਤਖਤ ਸਾਹਿਬ ਦਾ ਮੁਲਾਜ਼ਮ ਹੋਵੇ, ਤੇ ਉਹ ਸ਼ਰਾਬ ਦੇ ਨਾਲ ਨਾਲ ਅਗਰ ਉੱਥੇ ਤੰਬਾਕੂ ਸੇਵਨ ਕਰ ਰਿਹਾ ਹੋਵੇ, ਇਸ ਤੋਂ ਵੱਡੀ ਹੋਰ ਬਜ਼ਰ ਕੁਰੈਤ ਕਿਹੜੀ। ਇਹਨਾਂ ਗੱਲਾਂ ਕਰਕੇ ਇਸ ਚੀਜ਼ ਦੇ ਕੋਈ ਐਵੀਡੈਂਸ ਤੁਹਾਡੇ ਕੋਲ ਹੈਗੇ ਨੇ ਵੀ ਉਹ ਤੰਬਾਕੂ ਖਾਂਦੇ ਨੇ? ਇਹਦੀ ਵੀਡੀਓ ਵਾਇਰਲ ਹੋਈ ਹੈ, ਇਹਦੀ ਵੀ ਵੀਡੀਓ ਮੇਰੇ ਕੋਲ ਹੈਗੀ, ਉਹਦੀ ਸਿਗਰਟ ਪੀਂਦਿਆਂ ਦੀ। ਇਸੇ ਕਰਕੇ ਤੇ ਇਹਨਾਂ ਨੂੰ ਆਪਣਾ ਅਸਤੀਫਾ ਦੇਣਾ ਪਿਆ ਸੀ, ਇਸੇ ਗੱਲ ਤੇ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਇਹਨਾਂ ਨੂੰ ਅਸਤੀਫਾ ਦੇਣਾ ਪਿਆ, ਔਰ ਅਸਤੀਫੇ ਦੇ ਵੀ ਇਹਨਾਂ ਨੇ ਨਾਟਕ ਖੇਡਿਆ ਸਾਰਾ ਰਲ ਕੇ, ਜਿਹੜਾ ਕਿ ਅੱਜ ਸਮਾਂ ਪਾ ਕੇ ਸਾਰੀਆਂ ਪਰਦਾ ਫਾਸ਼ ਹੁੰਦੀਆਂ ਪਈਆਂ ਨੇ ਚੀਜ਼ਾਂ, ਇਹਨਾਂ ਨੇ ਮਖੌਲ ਬਣਾਇਆ ਹੋਇਆ ਸਭ ਨੇ।
ਔਰ ਤੁਸੀਂ ਇਹਦੇ ਬਾਅਦ ਆਪਾਂ ਇੱਕ ਹੋਰ ਗੱਲ ਵਿੱਚ ਅੜਦੀ ਸੀ, ਇਹ ਤੇ ਅਖੀਰਲਾ ਪੁਆਇੰਟ ਸੀਗਾ ਜਿਹੜਾ ਖੁੱਲਿਆ ਤੇ ਇਹਨਾਂ ਨੇ ਅਸਤੀਫਾ ਦਿੱਤਾ। ਇਸ ਤੋਂ ਪਹਿਲੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਬੈਠੇ ਬੈਠੇ ਇੱਕਦਮ ਆਪਣੇ ਆਪ ਨੂੰ ਵੱਡਾ ਗਿਆਨੀ ਧਿਆਨੀ ਕਹਿਣ ਦੀ ਗੱਲ ਕਰਦੇ, ਕਹਿੰਦੇ ਨੇ ਮੈਨੂੰ ਜੋਤਿਸ਼ ਵਿੱਦਿਆ ਵੀ ਆਉਂਦੀ ਹੈ ਕਿਉਂਕਿ ਮੈਂ ਉੱਥੇ ਤਖ਼ਤ ਸਾਹਿਬ ਤੇ ਕਿਤਾਬਾਂ ਪ੍ਰਿੰਟ ਪਈਆਂ ਵੇਖੀਆਂ ਤੇ ਮੈਂ ਪੜ੍ਹੀ ਉਹ ਕਿਤਾਬ ਪੜ੍ਹੀ ਤੇ ਉਹ ਕਿਤਾਬ ਛੋਟੀ ਜਿਹੀ ਕੁਝ ਪੇਜਾਂ ਦੀ ਸੀ ਤੇ ਮੈਂ ਬੜਾ ਹੈਰਾਨ ਹੋਇਆ ਉਹਦੇ ਵਿੱਚ ਇਹਨਾਂ ਵੱਲੋਂ ਪ੍ਰਕਾਸ਼ਿਤ ਇਹਨਾਂ ਵੱਲੋਂ ਹੈ ਔਰ ਛਪਾਈ ਗਈ ਜਿਹੜੀ ਉੱਥੋਂ ਦੇ ਜਨਰਲ ਸਕੱਤਰ ਮਹਿੰਦਰਪਾਲ ਸਿੰਘ ਢਿੱਲੋਂ ਵੱਲੋਂ ਹੈ ਕਮੇਟੀ ਦੇ, ਉਹਦੇ ਵਿੱਚ ਲਿਖਿਆ ਕਿ ਜੀ 2017 ਵਿੱਚ 10ਵੇਂ ਪਾਤਸ਼ਾਹ ਜੀ ਮੁੜ ਜਨਮ ਲੈਣਗੇ ਔਰ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਜਨਮ ਲੈ ਚੁੱਕੇ ਨੇ। ਭਾਈ ਦਇਆ ਸਿੰਘ ਫਿਰ ਕਿਹਨੂੰ ਬਣਾਇਆ ਇਹਨਾਂ ਨੇ? ਇਹ ਉਹਨਾਂ ਨੇ ਇਸ਼ਾਰਾ ਕੀਤਾ ਇੱਕ ਸੰਪਰਦਾ ਦੇ, ਇਹਨਾਂ ਦੇ ਖਾਸ ਸੰਪਰਦਾ ਜਿਨ੍ਹਾਂ ਕੋਲੋਂ ਇਹਨਾਂ ਨੇ ਰੱਜ ਕੇ ਮਾਇਆ ਇਕੱਠੀ ਕੀਤੀ। ਨਾਮ ਲੈ ਦੋ, ਨਾਮ ਲੈ ਦੋ ਤੁਸੀਂ, ਕੋਈ ਗੱਲ ਨੀ। ਕੌਣ ਆ ਫਿਰ ਇਹਨੇ ਉਹਨਾਂ ਵੱਲ, ਕੌਣ ਆ ਉਹਨਾਂ ਉਹ? ਵੱਲ ਫਿਰਦੇ ਰਹੇ ਹਰਿਆਣਾ ਦੇ ਖੇਤਰ ਦੇ ਵਿੱਚ, ਹਰਿਆਣਾ ਦੇ ਖੇਤਰ ਇਹ ਕੋਸ਼ਿਸ਼ ਕਰ ਰਹੇ ਸਨ ਕਿ ਉਹਨਾਂ ਨੂੰ ਖੁਸ਼ ਕਰ ਦਈਏ, ਉਹਨਾਂ ਨੂੰ ਵੱਡਾ ਕਰ ਦਈਏ, ਬਟ ਉਹ ਅਸੀਂ ਉੱਥੇ ਰੋਕ ਲਾ ਲਈ। ਔਰ ਮੇਰੇ ਇਹ ਪੁੱਛਣ ਤੇ ਵੀ ਇਹ ਕੀ ਤਮਾਸ਼ਾ ਹੈ ਤੇ ਕਹਿੰਦੇ ਮੈਨੂੰ ਜੋਤਿਸ਼ ਵੀ ਆਉਂਦੀ ਹੈ ਤੇ ਮੈਂ ਉਹ ਸਾਰੀਆਂ ਇਕੱਠੀਆਂ ਕਰਕੇ ਅਗਨ ਭੇਟ ਕੀਤੀਆਂ ਵੀ ਉਹ ਕਿਧਰੇ ਬਾਹਰ ਨਾ ਨਿਕਲ ਜਾਣ ਤੇ ਇਹ ਜਿਹੜੀ ਇਹਨਾਂ ਦੀ ਕਾਰਸਤਾਨੀਆਂ ਬਾਹਰ ਨਾ ਆਉਣ, ਇਹਦੇ ਤੇ ਵੀ ਅਸੀਂ ਲੋਕ ਲਾਈ। ਔਰ ਇਹ ਇੱਕ ਨਹੀਂ ਹੈਗਾ, ਇਹਨਾਂ ਨੇ ਆਪਣੀਆਂ ਆਪ ਹੁਦਰੀਆਂ ਕਰਨੀਆਂ, ਮਾਇਆ ਲੈ ਕੇ ਲੋਕਾਂ ਨੂੰ ਵੱਡੇ ਵੱਡੇ ਤਗਮੇ ਦੇ ਦੇਣੇ, ਵੱਡੇ ਵੱਡੇ ਅਹੁਦੇ ਦੇ ਦੇਣੇ। ਔਰ ਮੈਂ ਇਹ ਵੀ ਦੱਸ ਦਿੰਦਾ ਵਾ ਲੇਟੈਸਟ ਜਿਹੜੇ ਉੱਥੋਂ ਦੇ ਸਿੰਘ ਸਾਹਿਬ ਬਣੇ ਸਨ ਜਿਹੜੇ ਰਣਜੀਤ ਸਿੰਘ ਜਿਨ੍ਹਾਂ ਦੇ ਨਾਮ ਦੇ ਨਾਲ ਗੌਰੇ ਮਸਕੀਨ ਜੋੜਿਆ ਜਾਂਦਾ, ਇਹ ਉਪਾਧੀ ਵੀ ਇਕਬਾਲ ਸਿੰਘ ਵੱਲੋਂ ਦਿੱਤੀ ਗਈ ਹੈ। ਅੱਛਾ, ਮਤਲਬ ਜਹੇਦਾਰ ਰਣਜੀਤ ਸਿੰਘ ਗੌਹਰ ਨੂੰ ਗੌਹਰੇ ਮਸਕੀਨ ਦੀ ਉਪਾਧੀ ਗਿਆਨੀ ਇਕਬਾਲ ਸਿੰਘ ਨੇ ਦਿੱਤੀ ਆ ਜੀ, ਉਹ ਵੀ ਉਪਾਧੀ ਜਿਹੜੀ ਹੈ ਗਿਆਨੀ ਇਕਬਾਲ ਸਿੰਘ ਵੱਲੋਂ ਦਿੱਤੀ ਗਈ ਹੈ। ਕਿਸੇ ਨੂੰ ਰਾਜਾ ਜੋਗੀ ਕਹਿ ਕੇ ਉਹਨੂੰ ਉਪਾਧੀ ਦੇ ਦੇਣੀ, ਉਹਨਾਂ ਕੋਲੋਂ ਵੱਡੇ ਵੱਡੇ ਉਪਹਾਰ ਲੈ ਲੈਣੇ, ਕਦੀ ਕਿਸ ਨੂੰ ਉਹ ਉਪਾਧੀ ਦੇ ਦੇਣੀ, ਇਹ ਤੇ ਇਹਨਾਂ ਲਈ ਰੇਵੜੀਆਂ ਹੋ ਗਈਆਂ ਸਨ। ਇਹਨਾਂ ਲਈ ਤੇ ਇਹ ਸੀਗਾ ਕਿ ਪੈਸਾ ਲਵੋ ਤੋ ਇਹ ਸਰਟੀਫਿਕੇਟ ਲਵੋ, ਇਹ ਤੇ ਇਹ ਕੰਮ ਸ਼ੁਰੂ ਕਰ ਚੁੱਕੇ ਸਨ ਉੱਥੇ। ਔਰ ਪੰਜਾਂ ਨੂੰ ਪੁੱਛੋ ਵੀ ਤੁਸੀਂ ਇਹ ਕਿਉਂ ਕੀਤਾ, ਇਹ ਕਿਉਂ ਕੀਤਾ, ਉਹ ਜੀ ਜੋ ਜਥੇਦਾਰ ਸਾਹਿਬ ਨੇ ਕਹਿਤਾ। ਮੈਂ ਕਿਹਾ ਮਤਲਬ ਤੁਹਾਡੀ ਕੋਈ ਸੰਭਾਵ ਮਤ ਨਹੀਂ ਸੀਗੀ ਵੀ ਉਹਨਾਂ ਨੇ ਜੋ ਕੰਮ ਨੇ ਸਾਈਨ ਕਰ ਦਈਏ, ਉਹਨਾਂ ਨੇ ਜੋ ਕੰਮ ਨੇ ਸਾਈਨ ਕਰ ਦਈਏ, ਇਹ ਤੇ ਕੰਮ ਚੱਲਦਾ ਰਿਹਾ ਸਾਰੇ ਉੱਥੇ ਸਮੇਂ ਸਿਰ। ਇਸ ਕਰਕੇ ਇਹ ਕੋਈ ਛੋਟੀਆਂ ਗੱਲਾਂ ਨਹੀਂ ਸਨ। ਔਰ ਹਮੇਸ਼ਾ ਪਿਛਲੇ ਦਿਨ ਤੁਸੀਂ ਦੇਖਿਆ ਹੋਏਗਾ ਰਾਮ ਮੰਦਿਰ ਦੇ ਜਿਹੜੀ ਉੱਥੇ ਇਹਨਾਂ ਨੇ ਪ੍ਰਧਾਨ ਮੰਤਰੀ ਹੋਰਾਂ ਨੇ ਬੁਲਾਇਆ ਤੇ ਰਾਮ ਮੰਦਿਰ ਦਾ ਉਹ ਜਿਹੜਾ ਨੀਂਹ ਪੱਥਰ ਰੱਖਣ ਦਾ ਇੱਕ ਸਮਾਰੋਹ ਹੋਇਆ ਤੇ ਉੱਥੇ ਕਈ ਸਿੱਖਾਂ ਨੂੰ ਇਨਵਾਈਟ ਕੀਤਾ ਗਿਆ ਸੀਗਾ, ਬਟ ਉੱਥੇ ਕਿਸੇ ਨੇ ਜਾਣ ਤੋਂ ਸਭ ਨੇ ਗੁਰੇਜ਼ ਕੀਤਾ। ਔਰ ਜਦਕਿ ਸਾਡੇ ਇਹ ਗਿਆਨੀ ਇਕਬਾਲ ਸਿੰਘ ਉੱਥੇ ਗਏ ਨੇ ਔਰ ਉੱਥੇ ਕਿਸੇ ਦੇ ਪੁੱਛਣ ਤੇ ਇਹਨਾਂ ਨੇ ਕਹਿ ਵੀ ਦਿੱਤਾ ਵੇ ਕਿ ਜੀ ਇਹ ਰਾਮ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇਸ ਸਕੂਲ ਦੇ ਵਿੱਚੋਂ ਆਏ ਨੇ। ਮੈਂ ਇੱਕ ਇਹਦੇ ਵਿੱਚ ਗੱਲ ਕਈ ਦੇਖੋ ਕਈ ਪੱਖ ਹੈਗੇ ਨੇ, ਉਹਨਾਂ ਨੇ ਤੇ ਸਾਨੂੰ ਹਿੰਦੂ ਕਹਿਣ ਦੀ ਕੋਈ ਲਈ ਕੋਈ ਕਸਰ ਨਹੀਂ ਛੋੜੀ। ਮੈਂ ਇਹਦੇ ਵਿੱਚ ਦੋ ਗੱਲਾਂ ਕਰਦਾ ਵਾਂ, ਮੇਰੀ ਗੱਲ ਨੂੰ ਜਸਪਾਲ ਜੀ ਇਸ ਗੱਲ ਨੂੰ ਸਮਝਣਾ, ਇਹਦੇ ਵਿੱਚ ਸਾਰੇ ਹਿੰਦੂ ਵੀ ਸੋਚਣਗੇ ਵੀ ਇਹ ਕਿਹੜਾ, ਇਹ ਉਹਨਾਂ ਕੋਲੋਂ ਵੀ ਜਵਾਬ ਲੈਣਾ। ਤੁਸੀਂ ਅਗਰ ਦਾਅਵਾ ਕਰਦੇ ਹੋ ਕਿ ਵੀ ਗੁਰੂ ਨਾਨਕ ਪਾਤਸ਼ਾਹ ਬੇਦੀ ਕੁਲ ਤੇ ਸੋਢੀ ਜਿਹੜੇ ਨੇ 10ਵੇਂ ਪਾਤਸ਼ਾਹ ਇਹ ਤੁਹਾਡੇ ਲਵ ਕੁਸ਼ ਦੀ ਕੁਲ ਵਿੱਚੋਂ ਆਉਂਦੇ ਨੇ, ਔਰ ਅਗਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੂੰ ਇੱਕ ਇਸ਼ਟ ਦੇ ਰੂਪ ਵਿੱਚ ਮੰਨਦੇ ਹੋ, ਉਹਨਾਂ ਨੂੰ ਕਹਿੰਦੇ ਹੋ ਤੁਹਾਡੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਖਾਲਸਾ ਦਾ ਨੀਂਹ ਰੱਖ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੈਸਾ ਧਾਰੀ ਸਿੱਖ ਬਣਾਤਾ ਤੇ ਤੁਸੀਂ ਸਾਰੇ ਅੱਜ ਤੱਕ ਉਹਨਾਂ ਨੂੰ ਤੋਂ ਮੁਨਕਰ ਕਿਉਂ ਆਏਗੇ? ਜਾਂ ਤੇ ਉਹਨਾਂ ਦਾ ਉਹਨਾਂ ਨੂੰ ਆਪਣਾ ਮੰਨੋ ਨਾ ਤੇ ਜਾਂ ਉਹਨਾਂ ਦੀ ਮੰਨੋ। ਤੁਸੀਂ ਆਪਣੇ ਆਪ ਨੂੰ ਉਹਨਾਂ ਨੂੰ ਉਹਨਾਂ ਦੀਆਂ ਸ਼ਹਾਦਤਾਂ ਉਹਨਾਂ ਦੀਆਂ ਕਿਰਤਾਂ ਨੂੰ ਆਪਣਾ ਮੰਨ ਰਹੇ ਹੋ, ਬਟ ਉਹਨਾਂ ਦੀ ਗੱਲ ਤੇ ਨਹੀਂ ਮੰਨ ਰਹੇ, ਤੁਸੀਂ ਸਾਨੂੰ ਆਪਣੇ ਵਿੱਚ ਗੱਲ ਮੰਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹਦੇ ਬਾਰੇ ਮੈਂ ਇੱਕ ਹੋਰ ਗੱਲ ਕਹਿਣਾ ਵੀ ਜਿਵੇਂ ਦੁੱਧ ਦੇ ਵਿੱਚੋਂ ਲੱਸੀ ਦਹੀਂ ਘਿਓ ਮੱਖਣ ਪਨੀਰ ਸਾਰਾ ਕੁਝ ਨਿਕਲਦਾ ਆ, ਲੇਕਿਨ ਜਦੋਂ ਇੱਕ ਵੱਖਰਾ ਰੂਪ ਹੋ ਜਾਂਦਾ ਉਹਨੂੰ ਕਦੇ ਫਿਰ ਦੁੱਧ ਨਹੀਂ ਕਹਿ ਜਾਂਦਾ। ਲੱਸੀ ਜਦੋਂ ਲੱਸੀ ਬਣ ਜਾਂਦੀ ਤਾਂ ਉਹਨੂੰ ਕੋਈ ਬੰਦਾ ਦੁੱਧ ਨਹੀਂ ਕਹਿੰਦਾ ਤੇ ਆਪਾਂ ਦੱਸ ਜੀ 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 ਚੱਪਾ ਚ ਪਾ ਲਓ ਦੁੱਧ ਦੇ ਵਿੱਚ ਜਿੰਨਾ ਮਰਜ਼ੀ ਫਾਟ ਲਓ, ਕਿਉਂ ਅੜ ਉੱਤੇ ਨਜ਼ਰ ਆਏਗਾ ਹੀ ਆਏ। ਇਹ ਗੱਲ ਮੈਂ ਉਦਾਹਰਨ ਦਿੰਦਾ ਵਾਂ, ਇਹ ਉਦਾਹਰਨ ਮੈਂ ਦਿੰਦਾ, ਲੇਕਿਨ ਮੈਂ ਸਿੰਪਲ ਇਹਦੇ ਵਿੱਚ ਇਹ ਇਹਨਾਂ ਨੂੰ ਪੁੱਛੋ ਵੀ ਜਿਹੜੇ ਇਹ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਸਾਡੇ, ਗੁਰੂ ਗੋਬਿੰਦ ਸਿੰਘ ਜੀ ਸਾਡੇ, ਸ਼ਹਾਦਤਾਂ ਨੂੰ ਆਪਣਾ ਮੰਨ ਲਿਆ, ਸ਼ਹੀਦੀਆਂ ਨੂੰ ਆਪਣਾ ਗਿਆਨ ਲਿਆ, ਗੁਰੂ ਨਾਨਕ ਪਾਤਸ਼ਾਹ ਨੇ ਤੇ ਜਿੰਨੇ ਨੂੰ ਪਾਇਆ ਨਹੀਂ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਸਾਡੇ ਹੱਥ 5 ਕਕਾਰ ਫੜਾਤੇ, ਤੇ ਤੁਸੀਂ ਕੀ ਕਰਦੇ ਪਏ ਹੋ? ਇਹ ਇਕਬਾਲ ਸਿੰਘ ਹੋਰੀ ਸਾਨੂੰ ਏਡੇ ਮਹਾਰਾਜ ਨੇ ਅੱਜ ਸਾਨੂੰ ਉੱਥੇ ਤੱਕ ਲੈ ਗਏ, ਕਿਉਂਕਿ ਇੱਕ ਹਕੂਮਤਾਂ ਨੂੰ ਖੁਸ਼ ਕਰਨ ਦੀ ਗੱਲ, ਇਹ ਇਹਨਾਂ ਦੇ ਵਿੱਚ ਇਹ ਇੰਨੀ ਸਮਝ ਹੈਗੀ, ਇੰਨਾ ਗੁਰਮਤ ਦਾ ਗਿਆਨ ਹੈਗਾ। ਸਿੰਘ ਸਾਹਿਬ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ, ਮਤਲਬ ਗਿਆਨੀ ਇਕਬਾਲ ਸਿੰਘ ਨੂੰ ਜਦੋਂ ਕੱਢਿਆ ਗਿਆ ਕੀ ਸ਼ਰਤਾਂ ਕਰਕੇ ਕੱਢਿਆ ਗਿਆ, ਕੋਈ ਹਾਲਾਤ ਕੀ ਸੀ ਗਿਆਨੀ ਇਕਬਾਲ ਸਿੰਘ ਨੂੰ ਕੱਢਣ ਦੇ ਉੱਥੋਂ?
ਹਾਲਾਤ ਇਹੋ ਸਨ ਜੀ, ਜਦੋਂ ਇਹ ਸਾਰੀ ਇੱਕ ਫਾਈਲ ਲਿਸਟ ਬਣ ਗਈ, ਇਹਦੇ ਉੱਤੇ ਕਈ ਪੱਖੋਂ ਦੀ ਇਨਕੁਆਇਰੀਆਂ ਹੋਈਆਂ, ਜਦੋਂ ਸਾਹਮਣੇ ਆਇਆ ਵੀ ਇਹ ਕੀ ਇਹ ਵੀ ਗੁਨਾਹ ਤੁਹਾਡੇ ਨੇ, ਵੀ ਤੁਸੀਂ ਪੈਸੇ ਵੀ ਕੱਢ ਲਏ, ਤੁਹਾਡੀ ਔਰਤ ਜਿਹੜੀ ਹੈ ਰੋਜ਼ ਇੱਥੇ ਆ ਕੇ ਗੱਲਾਂ ਕਰਦੀ ਹੈ, ਤੁਹਾਡੇ ਤੇ ਕੋਰਟ ਕਚਹਿਰੀਆਂ ਨੇ, ਤੁਸੀਂ ਆਪਣੇ ਕਾਗਜ਼ ਪੇਸ਼ ਕਰੋ, ਉਹ ਵੀ ਨਹੀਂ ਸਾਹਮਣੇ ਆਏ, ਇਹ ਭਵਿੱਖਬਾਣੀ ਦੇ ਗੱਲਾਂ। ਫਿਰ ਜਦੋਂ ਅਖੀਰ ਉਹਨਾਂ ਦੇ ਪੁੱਤਰ ਦੀ ਇੱਕ ਵੀਡੀਓ ਜਿਹੜੀ ਹੈ ਬਾਹਰ ਵਾਇਰਲ ਹੋ ਜਾਂਦੀ ਹੈ, ਔਰ ਪਤਾ ਲੱਗਦਾ ਹੈ ਕਿ ਵੀ ਉਹ ਤੇ ਸ਼ਰਾਬ ਦੇ ਵੇਚਣ ਖਰੀਦਣ ਦੇ ਵਿੱਚ ਵੀ ਇਨਵੋਲਵ ਹੈ, ਪੀਣ ਦੇ ਵਿੱਚ ਵੀ ਹੈ, ਔਰ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ, ਉਹ ਸਿਗਰਟਾਂ ਪੀਂਦਾ ਤੇ ਪਿੱਛੇ ਜਾ ਕੇ ਉਹ ਜਿਹੜਾ ਹੈ ਔਰਤਾਂ ਦੇ ਨਾਲ ਗਲਤ ਸੰਬੰਧ ਵੀ ਕਰਦਾ ਹੈ, ਤੇ ਇਸ ਕਰਕੇ ਜਦੋਂ ਇਹ ਗੱਲਾਂ ਕੀਤੀਆਂ ਗਈਆਂ ਤੇ ਉਹਨਾਂ ਨੇ ਉਸ ਦਬਾਅ ਨੂੰ ਵੇਖਦਿਆਂ ਉਸ ਵੇਲੇ ਆਪਣਾ ਖਹਿੜਾ ਛੁਡਾਉਂਦਿਆਂ ਆ ਵੀ ਮੈਂ ਇਹ ਆਪਣਾ ਅਸਤੀਫਾ ਦੇਣਾ ਵਾ, ਕਿਉਂਕਿ ਇਹ ਮੁੰਡਾ ਔਲਾਦ ਉਹਨਾਂ ਦੇ ਨਾਲ ਹੈ। ਅਸਤੀਫਾ ਮਰਜ਼ੀ ਨਾਲ ਦਿੱਤਾ ਸੀ ਇਹਨਾਂ ਨੇ? ਇਹਨਾਂ ਨੇ ਅਸਤੀਫਾ ਆਪਣੀ ਮਰਜ਼ੀ ਨਾਲ ਦਿੱਤਾ, ਆਪਣੀ ਮਰਜ਼ੀ ਨਾਲ ਜਾ ਕੇ ਚਾਬੀਆਂ ਦਿੱਤੀਆਂ ਉਹਦੀਆਂ, ਬਕਾਇਦਾ ਇਹਨਾਂ ਨੇ ਫੋਟੋਆਂ ਵੀ ਖਿਚਾਈਆਂ ਉੱਥੋਂ ਦੇ ਜਨਰਲ ਸਕੱਤਰ ਦੇ ਨਾਲ, ਉਹਨੂੰ ਅਸਤੀਫਾ ਵੀ ਦਿੱਤਾ, ਜਨਰਲ ਸਕੱਤਰ ਨੇ ਅਸਤੀਫਾ ਉੱਥੋਂ ਦੀ ਕਮੇਟੀ ਉੱਥੋਂ ਦੇ ਪ੍ਰਧਾਨ ਨੂੰ ਰੱਖਿਆ, ਪ੍ਰਧਾਨ ਨੇ ਉਹਨੂੰ ਰਿਸੀਵ ਕੀਤਾ, ਉਹਦੇ ਤੇ ਆਰਡਰ ਪਾਸ ਕਰ ਲਏ ਤੇ ਇਹਨਾਂ ਨੂੰ ਦਿੱਤਾ, ਔਰ ਬਕਾਇਦਾ ਇਹਨਾਂ ਦੀ ਇਨਕੁਆਇਰੀ ਅਕਾਲ ਤਖਤ ਸਾਹਿਬ ਤੇ ਵੀ ਗਈ ਸੀ, ਜਦਕਿ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਹੋ ਗਿਆ ਸੀ ਕਿ ਇਹਨਾਂ ਦੀਆਂ ਸੇਵਾਵਾਂ ਤੇ ਉੱਤੇ ਰੋਕ ਲਾ ਦਿੱਤੀ ਜਾਵੇ, ਕਿਉਂਕਿ ਇਹ ਸਾਰੀ ਗੱਲ ਜਿਹੜੀ ਹੈ ਸਾਡੇ ਤਖਤ ਪਟਨਾ ਸਾਹਿਬ ਦੇ ਕਨਸਟੀਟਿਊਸ਼ਨ ਦੇ ਵਿੱਚ ਇੱਕ ਗੱਲ ਬੜੀ ਕਲੀਅਰ ਲਿਖੀ ਹੈ ਕਿ ਧਾਰਮਿਕ ਕੋਈ ਵੀ ਐਸਾ ਮੁੱਦਾ ਹੋਵੇ ਜਿਹੜਾ ਕਿ ਜਿਹਦਾ ਫੈਸਲਾ ਜਾਂ ਜਿਹਦੇ ਉੱਤੇ ਕੋਈ ਸਹਿਮਤੀ ਜਿਹੜੀ ਹੈ ਜਾਂ ਜਿਹਦਾ ਫੈਸਲਾ ਤਖਤ ਪਟਨਾ ਸਾਹਿਬ ਤੇ ਨਹੀਂ ਹੋ ਪਾ ਰਿਹਾ, ਉਹਦਾ ਅਖੀਰਲਾ ਫੈਸਲਾ ਔਰ ਉਹਦੀ ਅਖੀਰਲੀ ਜਿਹੜੀ ਮੋਹਰ ਹੈ, ਜਿਹੜਾ ਵੀ ਫੈਸਲਾ ਅਕਾਲ ਤਖਤ ਤੋਂ ਸੁਣਾਇਆ ਜਾਏਗਾ ਉਹ ਸਰਵੋੱਚ ਹੋਏਗਾ ਔਰ ਉਹ ਹੀ ਮਾਨਯ ਹੋਏਗਾ, ਤੇ ਜਿਹੜਾ ਵੀ ਕੋਈ ਵੀ ਧਾਰਮਿਕ ਮੈਟਰ ਹੋਵੇ ਜਾਂ ਕੱਲ ਨੂੰ ਕਮੇਟੀ ਦੇ ਵਿੱਚ ਵਾਦ ਵਿਵਾਦ ਪੈਂਦਾ, ਅਗਰ ਉਹ ਆਪਸ ਨਹੀਂ ਸੁਲਝਾ ਪਾਉਂਦੇ ਤੇ ਤਖਤ ਅਕਾਲ ਤਖਤ ਸਾਹਿਬ ਤੇ ਉਹਦੀ ਮੀਟਿੰਗ ਹੋ ਸਕਦੀ ਹੈ ਔਰ ਉੱਥੇ ਜਿਹੜਾ ਫੈਸਲਾ ਉਹ ਇਹਨਾਂ ਨੂੰ ਮੰਨਣਾ ਪੈਂਦਾ ਹੈ, ਇਹ ਸਾਡੇ ਬਕਾਇਦਾ ਕਨਸਟੀਟਿਊਸ਼ਨ ਦੇ ਵਿੱਚ ਰਿਟਨ ਹੈਗਾ। ਮਤਲਬ ਤੁਹਾਡੇ ਉੱਥੇ ਤਖਤ ਪਟਨਾ ਸਾਹਿਬ ਦੀ ਕਮੇਟੀ ਵਾਲੇ ਕਨਸਟੀਟਿਊਸ਼ਨ ਦੇ ਵਿੱਚ ਇਹ ਚੀਜ਼ ਲਿਖੀ ਹੋਈ ਵੀ ਅਕਾਲ ਤਖਤ ਜਿਹੜਾ ਸੁਪਰੀਮੋ ਸੁਪਰੀਮ ਪਾਵਰ ਰੱਖਦਾ ਆ? ਬਿਲਕੁਲ, ਇਹ ਅਕਾਲ ਤਖਤ ਸਾਹਿਬ ਤਖਤ ਪਟਨਾ ਸਾਹਿਬ ਦੀਆਂ ਕੋਈ ਵੀ ਗੁਰਮਤ ਦੀਆਂ ਮਰਿਆਦਾ ਦੇ ਵਿੱਚ ਅਣਗਹਿਲੀਆਂ ਨੇ ਜਾਂ ਕੋਈ ਇਸ ਤਰ੍ਹਾਂ ਦੇ ਮੁੱਦੇ ਨੇ ਕਿਸੇ ਵੀ ਢੰਗ ਦੇ ਜਿਹਦੇ ਵਿੱਚ ਕੋਈ ਫੈਸਲਾ ਨਹੀਂ ਹੋ ਪਾ ਰਿਹਾ, ਜਿਹਦੇ ਵਿੱਚ ਸੁਲਟਾਵ ਨਹੀਂ ਹੋ ਰਿਹਾ, ਜਿਹਦੇ ਵਿੱਚ ਸਿਰਫ ਇੱਕ ਟਕਰਾਵ ਦੀ ਸਥਿਤੀ ਬਣੀ ਹੋਈ ਹੈ, ਉਹ ਸਾਰਾ ਅਖੀਰ ਫੈਸਲਾ ਜਿਹੜਾ ਫਿਰ ਉਹ ਅਕਾਲ ਤਖਤ ਸਾਹਿਬ ਦੀ ਜਿਹੜੇ ਹੈ ਹੱਕ ਦੇ ਕੋਲ ਚਲਾ ਜਾਂਦਾ, ਉਹਨਾਂ ਦੇ ਦਾਇਰੇ ਵਿੱਚ ਚਲਾ ਜਾਂਦਾ, ਜਿਹੜਾ ਉੱਥੋਂ ਦੀ ਫੈਸਲਾ ਹੁੰਦਾ ਫਿਰ ਉਹ ਸਰਵੋਚ ਤੇ ਉਹਨੂੰ ਹੀ ਸਾਨੂੰ ਮੰਨਣਾ ਪੈਂਦਾ। ਸਰ ਭੁਪਿੰਦਰ ਜੀ, ਖਾਲਸਾ ਜੀ, ਗੱਲ ਇਹ ਕਿ ਤੁਸੀਂ ਚਲੋ ਇੱਕ ਗੱਲ ਕੀਤੀ ਹੈ ਕਿ ਉਹ ਇਕਬਾਲ ਸਿੰਘ ਹੋਣਾ ਨੇ ਇਹ ਕੁਛ ਕੀਤਾ, ਉਹਨੂੰ ਮਰਿਆਦਾ ਦੇ ਹਿਸਾਬ ਨਾਲ ਕੱਢਿਆ ਜਾਂ ਉਹਨੇ ਅਸਤੀਫਾ ਦੇਤਾ ਉੱਥੋਂ ਚਲੇ ਗਿਆ ਆਪੇ, ਲੇਕਿਨ ਇਕਬਾਲ ਸਿੰਘ ਹੋਣਾ ਨੇ ਕੋਰਟ ਦੇ ਵਿੱਚ ਕੇਸ ਕੀਤਾ ਸੀ, ਉਹ ਕੇਸ ਨੂੰ ਜਿੱਥੋਂ ਤੱਕ ਸਾਡੀ ਜਾਣਕਾਰੀ ਹੈ ਕਿ ਪਟਨਾ ਹਾਈ ਪਟਨਾ ਦੀ ਜਿਹੜੀ ਲੋਕਲ ਕੋਰਟ ਆ ਉੱਥੋਂ ਜਿੱਤ ਵੀ ਚੁੱਕੇ ਨੇ ਤੇ ਉਹਨਾਂ ਨੂੰ ਇੱਕ ਆਰਡਰ ਵੀ ਪਾਸ ਹੋ ਚੁੱਕੇ ਨੇ ਕਿ ਭਾਵੇਂ ਉਹਨਾਂ ਨੂੰ ਜਹੇਦਾਰ ਭਾਵੇਂ ਇੱਕ ਦਿਨ ਲਈ ਬਣਾਉਣਾ ਪਵੇ। ਹੁਣ ਤਖਤ ਪਟਨਾ ਸਾਹਿਬ ਦੀ ਮਜਬੂਰੀ ਬਣ ਚੁੱਕੀ ਹੈ ਵੀ ਜਹੇਦਾਰ ਨੂੰ ਇਕਬਾਲ ਸਿੰਘ ਨੂੰ ਉੱਥੇ ਦੁਬਾਰਾ ਲਾਉਣਾ ਪਏਗਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਦੇਖੋ ਜੀ, ਬੰਦੇ ਦਾ ਲਾਲਚ ਜਿਹੜਾ ਹੈ ਨਾ ਉਹ ਜਾਂਦਾ ਨਹੀਂ, ਇੰਨੀਆਂ ਗਲਤੀਆਂ ਕਰਨ ਦੇ ਬਾਅਦ ਖੁਦ ਅਸਤੀਫਾ ਦੇਣਾ ਔਰ ਉਹਦੇ ਬਾਅਦ ਨਾਟਕੀ ਢੰਗ ਨਾਲ ਉੱਥੋਂ ਚਲੇ ਜਾਣਾ ਔਰ ਉਹਦੇ ਬਾਅਦ ਫਿਰ ਇਹ ਕਹਿ ਦੇਣਾ ਕਿ ਮੈਂ ਅਸਤੀਫਾ ਨਹੀਂ ਦਿੱਤਾ, ਉਸ ਤੋਂ ਮੁਨਕਰ ਹੋ ਜਾਣਾ ਔਰ ਉਹਦੇ ਅੱਛਾ, ਬਾਅਦ ਜਦੋਂ ਮਤਲਬ ਉਹਨਾਂ ਨੇ ਪਹਿਲਾਂ ਅਸਤੀਫਾ ਦਿੱਤਾ ਫਿਰ ਮੁੱਕਰ ਕੇ ਵੀ ਮੈਂ ਤਾਂ ਅਸਤੀਫਾ ਹੀ ਨਹੀਂ ਦਿੱਤਾ? ਅਸਤੀਫਾ ਦਿੱਤਾ, ਉਹਦੇ ਬਾਅਦ ਉਹ ਬਕਾਇਦਾ SGPC ਵੱਲੋਂ 5 ਮੈਂਬਰੀ ਕਮੇਟੀ ਆਉਂਦੀ ਹੈ ਉਹਨਾਂ ਨਾਲ ਡਿਸਕਸ਼ਨ ਕਰਨ ਵਾਸਤੇ, ਕਿਉਂਕਿ ਜਦੋਂ ਇਲਜ਼ਾਮ ਲੱਗਦੇ ਨੇ ਤੇ ਉਹ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਭੇਜੀ ਜਾਂਦੀ ਹੈ ਤੇ ਉਹਦੇ ਕਮੇਟੀ ਨੂੰ ਕਹਿ ਦਿੰਦੇ ਨੇ ਕਿ ਮੈਂ ਅਸਤੀਫਾ ਦੇ ਦਿੱਤਾ ਜੀ, ਮੈਨੂੰ ਹੁਣ ਇੱਥੋਂ ਦੀ ਛੁੱਟੀਆਂ ਨੇ ਤੇ ਮੇਰੇ ਜੋ ਮੇਰੇ ਗਲਤੀਆਂ ਹੋਈਆਂ ਮੇਰੇ ਪਰਿਵਾਰ ਤੋਂ ਹੋਈਆਂ ਮੈਂ ਉਸ ਨੂੰ ਕਬੂਲ ਕਰਦਾ ਔਰ ਉੱਥੋਂ ਦੀ ਉਹ ਜਾਣ ਲਈ ਆਪਣੇ ਅਸਤੀਫਾ ਵੀ ਮੈਂ ਆਲਰੇਡੀ ਅਸਤੀਫਾ ਦੇ ਚੁੱਕਾ, ਚਾਬੀਆਂ ਦੇ ਚੁੱਕਾ ਵਾ ਤੇ ਮੈਂ ਹੁਣ ਇੱਥੋਂ ਦੀ ਚੱਲਿਆ, ਜੋ ਇਹ ਉੱਥੇ ਕਹਿੰਦੇ ਨੇ, ਔਰ ਉਹਦੇ ਬਾਅਦ ਹੀ ਉਹ ਨਾਟਕੀ ਢੰਗ ਦੇ ਨਾਲ ਉਸ ਚੀਜ਼ ਤੋਂ ਮੁਨਕਰ ਹੋ ਜਾਂਦੇ ਨੇ ਕਿ ਮੈਂ ਅਸਤੀਫਾ ਦਿੱਤਾ ਹੀ ਨਹੀਂ, ਅੱਛਾ, ਕਿਉਂਕਿ ਉੱਥੋਂ ਜਿਹੜੇ ਇਹਨਾਂ ਦੇ ਲੋਕਲ ਚਾਹਵਾਨ ਹੁੰਦੇ ਨੇ ਉਹ ਇਹਨਾਂ ਤੇ ਪ੍ਰੈਸ਼ਰ ਬਣਾਉਂਦੇ ਨੇ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ, ਕਿਉਂ ਕਿੱਦਾਂ ਕਰ ਰਹੇ ਹੋ। ਖੈਰ ਮੈਂ ਸਮਝਦਾ ਵਾਂ ਚਲੋ, ਲੇਕਿਨ ਇਹ ਮੈਂ ਹੈਰਾਨੀ ਦੀ ਗੱਲ ਹੈ ਕਿ ਐਡੇ ਵੱਡੇ ਅਹੁਦੇ ਤੇ ਰਹੇ ਹੋ ਔਰ ਤੁਸੀਂ ਦਿੱਤਾ ਔਰ ਉਹਦੇ ਬਾਅਦ ਤੁਸੀਂ ਕਹਿ ਰਹੇ ਹੋ ਕਿ ਮੈਂ ਦਿੱਤਾ ਨਹੀਂ, ਮਤਲਬ ਸਰੇਆਮ ਝੂਠ ਬੋਲ ਰਹੇ ਹੋ। ਅੱਛਾ, ਇਸ ਝੂਠ ਨੂੰ ਸੱਚ ਕਰਨ ਵਾਸਤੇ ਉਹਨਾਂ ਦੇ ਇੱਕ ਨਜ਼ਦੀਕੀ ਬੰਦੇ ਦੇ ਦੁਆਰਾ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਜਾਂਦਾ ਹੈ ਚਲਾਕੀ ਵਾਸਤੇ, ਕਿਸੇ ਵੱਲੋਂ, ਇਹਨਾਂ ਵੱਲੋਂ ਨਹੀਂ ਕੀਤਾ ਜਾਂਦਾ ਜੀ ਇਹ ਗੱਲ। ਓਕੇ ਓਕੇ ਠੀਕ ਠੀਕ ਆ। ਉਹ ਮੁੰਡੇ ਦਾ ਨਾਮ ਮਨਮੀਤ ਸਿੰਘ ਹੈ, ਅੱਜ ਉਹ ਵੀ ਮੈਨੂੰ ਪਤਾ ਲੱਗਾ ਵੀ ਉਹ ਸ਼ਰਾਬ ਦੀ ਖਰੀਦ ਫਰੋਖ ਦੇ ਵਿੱਚ ਉਹਦੇ ਤੇ ਕੇਸ ਬਣਿਆ ਹੈ, ਜੋ ਪਿੱਛੇ ਦਿਨੀ ਅਖਬਾਰ ਵਿੱਚ ਸਾਨੂੰ ਪਤਾ ਲੱਗਾ ਸੀਗਾ, ਜਿਹੜਾ ਕਿ ਇਹਨਾਂ ਦੇ ਮੁੰਡੇ ਦਾ ਸਾਥੀ ਹੈ।
ਉਹਦਾ ਨਜ਼ਦੀਕੀ ਹੈ। ਕਈ ਵਾਰੀ ਇਹਨਾਂ ਨੇ ਗਨ ਵਿਖਾਉਂਦਿਆਂ ਲਹਿਰਾਉਂਦੇ ਹੋਇਆਂ ਲੋਕਾਂ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਇਹਨਾਂ ਦੀਆਂ, ਉਹਨੇ ਕੇਸ ਪਾਇਆ। ਬਾਅਦ ਵਿੱਚ ਇਹ ਆਪਣੇ ਆਪ ਨੂੰ ਉਹਦੇ ਵਿੱਚ ਪਾਰਟੀ ਦਰਜ ਕਰਾਉਂਦੇ ਨੇ ਔਰ ਇਹ ਕਹਿੰਦੇ ਨੇ ਕਿ ਜੀ ਮੈਂ ਅਸਤੀਫਾ ਦਿੱਤਾ ਹੀ ਨਹੀਂ, ਇਹਨਾਂ ਨੇ ਮੇਰੇ ਫੋਟੋ ਖਿੱਚੀ ਹੋਈ ਅਸਤੀਫੇ ਦੀ ਜਿਹੜੀ ਹੈ ਉਹਨੂੰ ਰੱਖ ਕੇ ਤੇ ਪ੍ਰਵਾਨ ਕੀਤਾ ਤੇ ਮੈਨੂੰ ਧੱਕੇ ਨਾਲ ਕੱਢ ਦਿੱਤਾ। ਇਹ ਗੱਲ ਜਸਪਾਲ ਜੀ ਮੈਂ ਦੱਸਦਾ, ਇਹ ਇਹਨਾਂ ਨੇ ਫਾਇਦਾ ਲਿਆ ਚਲਾਕੀ ਦਾ। ਇਸ ਚੀਜ਼ ਦਾ ਮੈਨੂੰ ਵੀ ਇਲਮ ਹੈ, ਮੇਰਾ ਵੀ ਡਿਸਕਸ਼ਨ ਹੋਈ ਕਿ ਸੁਪਰੀਮ ਕੋਰਟ ਵੱਲੋਂ ਇੱਕ ਜਜਮੈਂਟ ਆਈ ਹੋਈ ਹੈ ਕੇਸਾਂ ਦੇ ਵਿੱਚ ਕਿ ਫੋਟੋ ਕਾਪੀ ਦੇ ਉੱਤੇ ਈਵਨ ਕਿਸੇ ਕੋਰਟ ਦੇ ਵਿੱਚ ਅਗਰ ਸਬੂਤ ਨਹੀਂ ਨੇ, ਉਹਨਾਂ ਕੋਲ ਵੀ ਓਰੀਜਨਲ ਪੇਪਰ ਨਹੀਂ ਨੇ ਔਰ ਫੋਟੋ ਕਾਪੀ ਹੈਗੀ ਹੈ, ਫੋਟੋ ਕਾਪੀ ਦੇ ਆਧਾਰ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਸਕਦੀ, ਕੋਈ ਕੇਸ ਨਹੀਂ ਚੱਲ ਸਕਦਾ, ਕੋਈ ਸਜ਼ਾ ਨਹੀਂ ਹੋ ਸਕਦੀ। ਇਹਨਾਂ ਨੇ ਉਸ ਜਜਮੈਂਟ ਦਾ ਆਧਾਰ ਬਣਾਇਆ ਔਰ ਕਿਹਾ ਜੀ ਵੀ ਸਾਡੇ ਇਹਨਾਂ ਨੂੰ ਤੇ ਮੈਂ ਤੇ ਆਪਣਾ ਅਸਤੀਫਾ ਦਿੱਤਾ ਸੀ ਵਾਪਸ ਲੈ ਲਿਆ ਤੇ ਮੈਂ ਤੇ ਫਾੜ ਦਿੱਤਾ ਹੈ ਹੀ ਨਹੀਂ ਹੈ, ਇਹਨਾਂ ਨੇ ਫੋਟੋ ਖਿੱਚੀ ਹੋਈ ਦਾ ਅਸਤੀਫਾ ਮੰਨ ਲਿਆ। ਹੁਣ ਇੱਥੇ ਉਹ ਉਹਦੇ ਉੱਤੇ ਜੱਜ ਨੇ ਆਰਡਰ ਦਿੱਤਾ, ਉਹ ਸਵਾਇਦ ਸੀਗਾ ਦੇਣਾ ਸੀਗਾ ਕਿਉਂਕਿ ਅਸਤੀਫਾ ਪੇਸ਼ ਕੋਰਟ ਦੇ ਵਿੱਚ ਓਰੀਜਨਲ ਕਿੱਥੇ ਹੋਏਗਾ, ਉਹਨੂੰ ਕਰਨਾ ਕਿੰਨੇ ਹੈ। ਉਹ ਇਹਨਾਂ ਦਾ ਹੀ ਬੰਦਾ ਜਿਹੜਾ ਜਨਰਲ ਸਕੱਤਰ ਹੈ ਮਹਿੰਦਰਪਾਲ ਸਿੰਘ ਢਿੱਲੋਂ, ਜਿਨ੍ਹਾਂ ਨੂੰ ਇਹਨਾਂ ਨੇ ਅਸਤੀਫਾ ਸੌਂਪਿਆ, ਜਿੱਦਾਂ ਜਿਹਦਾ ਇੱਕ ਹੱਕ ਬਣਦਾ ਸੀਗਾ ਆਪਣੇ ਰਿਕਾਰਡ ਦੇ ਵਿੱਚ ਅਸਤੀਫੇ ਨੂੰ ਮਹਿਫੂਜ਼ ਰੱਖਣਾ। ਅਗਰ ਉਹੀਓ ਹੁਣ ਮੈਂ ਕਹਿਦਾ ਵੀ ਉਹ ਚੋਰਾਂ ਨਾਲ ਕਿਹੜੀ ਕਹਾਵਤ ਹੁੰਦੀ ਹੈ, ਕੁੱਤੀ ਚੋਰਾਂ ਨਾਲ ਰਲੀ ਤੇ ਫਿਰ ਕਿੱਦਾਂ, ਹਨਾ, ਇਹ ਕੁਛ ਕਹਾਵਤਾਂ ਨੇ ਵੀ ਜਦੋਂ ਦੋਨੋਂ ਹੀ ਰਲ ਗਏ, ਓਰੀਜਨਲ ਦੇਣ ਵਾਲਾ ਅਸਤੀਫਾ ਪ੍ਰਬੰਧਕ ਨੂੰ ਔਰ ਪ੍ਰਬੰਧਕ ਵੀ ਨਾਲ ਰਲ ਜਾਏ ਔਰ ਕਹੇ ਜੀ ਅਸਤੀਫਾ ਹੈ ਨਹੀਂ, ਤੇ ਕੋਰਟ ਦੇ ਵਿੱਚ ਅਸਤੀਫਾ ਕਿੰਨੇ ਪੇਸ਼ ਕਰਨਾ, ਤੇ ਕੋਰਟ ਨੇ ਆਟੋਮੈਟਿਕ ਜੱਜ ਦੇਣਾ। ਅਗਰ ਕੋਰਟ ਨੂੰ ਜਾ ਕੇ ਇੰਨੀ ਗੱਲ ਕੀਤੀ ਜਾਵੇ ਵੀ ਇਹ ਪੁੱਛੋ ਪ੍ਰਬੰਧਕ ਨੂੰ ਜਿਹਨੂੰ ਅਸਤੀਫਾ ਦਿੱਤਾ ਸੀਗਾ ਉਹਨੇ ਆਪਣੇ ਬਕਾਇਦਾ ਫੋਟੋ ਦਿਖਾਈ ਹੈ, ਚਾਬੀਆਂ ਏਦਾਂ ਲੈਂਦਿਆਂ ਦੀ ਇਹਨਾਂ ਦੇ ਦਿੰਦਿਆਂ ਦੀ ਫੋਟੋਆਂ ਖਿਚਾਈਆਂ ਔਰ ਇੱਥੋਂ ਚੱਲੇ ਜਾਂਦੇ ਨੇ, ਮੁੜ ਆ ਜਾਂਦੇ ਨੇ, ਇਹਨਾਂ ਨੂੰ ਸਜ਼ਾ ਦਿਓ, ਇਹਦਾ ਮਤਲਬ ਇਹਨਾਂ ਨੇ ਅਗਰ ਉਹ ਅਸਤੀਫਾ ਗਾਇਬ ਕਰ ਸਕਦੇ ਨੇ ਤੇ ਕੀ ਪਤਾ ਕਿੰਨਾ ਕੁਝ ਗਾਇਬ ਕੀਤਾ ਹੋਵੇ ਤਖ਼ਤ ਸਾਹਿਬ ਦੇ ਉਹਦੇ ਰਿਕਾਰਡ ਤੋਂ। ਇਹ ਤਾਂ ਉਹਦੇ ਉੱਤੇ ਫਿਰ ਅਵਤਾਰ ਸਿੰਘ ਹਿੱਤ ਜਿਹੜੇ ਕਿ ਉਸ ਵੇਲੇ ਪ੍ਰਧਾਨ ਹੁੰਦੇ ਨੇ ਉਹ ਹਾਈ ਕੋਰਟ ਦੇ ਵਿੱਚ ਅਪੀਲ ਪਾਉਂਦੇ ਨੇ। ਨਾਲੇ ਬੜੀ ਹੈਰਾਨੀ ਦੀ ਗੱਲ ਹੈ ਕਿ ਹੁਣ ਸਾਨੂੰ ਦੁਨਿਆਵੀ ਕੋਰਟਾਂ ਦੱਸਣਗੀਆਂ ਕਿ ਤੁਹਾਡੇ ਕੋਲ ਕਿਹੜਾ ਗ੍ਰੰਥੀ ਰੱਖਣਾ ਚਾਹੀਦਾ, ਕਿਹੜਾ ਜਥੇਦਾਰ ਲਾਉਣਾ ਚਾਹੀਦਾ, ਇਹ ਸਾਡੀਆਂ ਮਰਿਆਦਾਵਾਂ ਸਾਨੂੰ ਦੱਸਣਗੀਆਂ, ਸਾਡੀਆਂ ਬਜਰ ਕੁਰੈਤਾਂ ਤੇ ਇਹ ਇਹਦੇ ਤੇ ਫੈਸਲਾ ਨਹੀਂ ਦਿੰਦਾ ਕੋਰਟ। ਕੋਰਟ ਦੀ ਨਜ਼ਰ ਵਿੱਚ ਇੱਕ ਇੱਕ ਸਵਾਲ ਇਹ ਵੀ ਬਣਦਾ ਕਿ ਮਨਮੀਤ ਸਿੰਘ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਜਹੇਦਾਰ ਦੇ ਬਿਹਾਫ ਤੇ, ਉਹਨੇ ਕੇਸ ਕੀਤਾ, ਉਹਨੇ ਕੀ ਕਹਿ ਕੇ ਕੇਸ ਕੀਤਾ, ਉਹਨੇ ਬਚਾ ਕਿਹੋ ਜਿਹੀਆਂ ਦਲੀਲਾਂ ਰੱਖੀਆਂ, ਉਹਨੇ ਕੀ ਜੱਜ ਨੂੰ ਕਿਵੇਂ ਅੱਖਾਂ ਦੇ ਵਿੱਚ ਮਿੱਟੀ ਪਾਈ ਉਹਨੇ। ਉਹਨਾਂ ਨੇ ਸਿੰਪਲੀ ਜੀ ਕੋਰਟ ਹੀ ਕੇਸ ਪਾ ਕੇ ਲੋਕਾਂ ਨੂੰ ਦੱਸਣਾ ਸੀਗਾ ਵੀ ਇਹ ਹੱਲੇ ਬਰਖਾਸਤ, ਇਹਨਾਂ ਦੀਆਂ ਸੇਵਾਵਾਂ ਹੱਲੇ ਖਤਮ ਨਹੀਂ ਹੋਈਆਂ, ਹੱਲੇ ਪੈਂਡਿੰਗ ਨੇ, ਕੋਰਟ ਵਿੱਚ ਕੇਸ ਚੱਲਦਾ। ਹੁਣ ਇਕਬਾਲ ਸਿੰਘ ਨੇ ਕੇਸ ਪਾਇਆ ਨਹੀਂ, ਪਾਇਆ ਮਨਮੀਤ ਸਿੰਘ ਨੇ, ਤੀਜਾ ਬੰਦਾ ਇਹਨਾਂ ਦੇ ਬਿਹਾਫ ਤੇ ਕੇਸ ਪਾ ਰਿਹਾ ਕਿ ਵੀ ਮੇਰੀਆਂ ਸੇਵਾਵਾਂ ਬਹਾਲ ਨੇ। ਮੈਂ ਤੇ ਬੜੀ ਹੈਰਾਨੀ ਗੱਲ ਸਮਝਦਾ ਵਾਂ ਵੀ ਇਹ ਇੱਕ ਟਾਈਮ ਨੂੰ ਟਪਾਉਣ ਵਾਲਾ ਸੀਗਾ ਵੀ ਉਹ ਕਮੇਟੀ ਸਰ ਤੀਜੇ ਬੰਦੇ ਨੇ ਕੇਸ ਪਾਇਆ ਉਹਦਾ ਟਾਈਮ ਟੱਪ ਜਾਵੇ। ਇੱਥੇ ਇੱਥੇ ਮਾੜੀ ਜੀ ਗੱਲ ਸਮਝ ਨਹੀਂ ਆ ਰਹੀ ਵੀ ਤੀਸਰੇ ਬੰਦੇ ਨੇ ਕੇਸ ਪਾਇਆ, ਉਹਨੇ ਗਿਆਨੀ ਇਕਬਾਲ ਸਿੰਘ ਦੇ ਬਿਹਾਫ ਤੇ ਕੇਸ ਪਾਇਆ ਜੀ, ਉਹਨੇ ਕੇਸ ਪਾਇਆ ਆਪ ਮਨਮੀਤ ਸਿੰਘ ਵਰਸਸ ਜਾ ਕੇ ਪ੍ਰਬੰਧਕ ਕਮੇਟੀ ਹੁੰਦਾ, ਉਹਦੇ ਚ ਇਕਬਾਲ ਸਿੰਘ ਉਸ ਵੇਲੇ ਪਾਰਟੀ ਨਹੀਂ ਹੁੰਦਾ। ਓਕੇ, ਇਕਬਾਲ ਸਿੰਘ ਬਾਅਦ ਚ ਸ਼ਾਮਲ ਹੋਇਆ ਜੀ, ਇਕਬਾਲ ਸਿੰਘ ਬਾਅਦ ਹੀ ਸ਼ਾਮਲ ਹੁੰਦਾ ਉਸ ਕੇਸ ਦੇ ਵਿੱਚ, ਪਾਰਟੀ ਬਣਦਾ ਔਰ ਉਹ ਕੇਸ ਪਾਇਆ ਹੀ ਇਸ ਕਰਕੇ ਜਾਂਦਾ ਕਿ ਇੱਕ ਤਾਂ ਲੋਕਾਂ ਦੀ ਨਜ਼ਰਾਂ 'ਚ ਇਹ ਹੋਵੇ ਵੀ ਹੱਲੇ ਕੇਸ ਪੈਂਡਿੰਗ ਹੈਗਾ ਇਹਦਾ ਫੈਸਲਾ ਹੋਣਾ ਹੈ, ਦੂਸਰਾ ਉਹ ਟਾਈਮ ਨੂੰ ਕਿਲ ਕਰਨ ਦੀ, ਟਾਈਮ ਨੂੰ ਟਪਾਉਣ ਵਾਸਤੇ, ਕਿਉਂਕਿ ਜਿਹੜਾ ਪ੍ਰਧਾਨ ਨੇ ਅਸਤੀਫਾ ਮਨਜ਼ੂਰ ਕਰ ਲਿਆ ਉਹ ਇਹਨਾਂ ਨੂੰ ਦੁਬਾਰਾ ਲਿਆਉਣ ਦੇ ਹੱਕ 'ਚ ਨਹੀਂ ਨੇ। ਵੀ ਹੁਣ ਉਹਨਾਂ ਦੀ ਪ੍ਰਧਾਨਗੀ ਉਸ ਪ੍ਰਬੰਧਕੀ ਕਮੇਟੀ ਦਾ ਢਾਂਚਾ ਖਤਮ ਹੋ ਜਾਵੇ ਤੇ ਇਹਨਾਂ ਦੇ ਫਿਰ ਮੁੜ ਇਹਨਾਂ ਦੇ ਜਿਹੜੇ ਵਾਕਫ ਬੰਦੇ ਨੇ ਉਹ ਆਉਣ ਤੇ ਇਹਨਾਂ ਦੀ ਫਿਰ ਬਹਾਲੀ ਹੋ ਜਾਵੇ, ਫਿਰ ਇਹਦੇ ਚ ਇੱਕ ਸਵਾਲ ਇੱਕ ਬੜਾ ਵੱਡਾ ਇਹ ਵੀ ਬਣਦਾ ਕਿ ਚਲੋ ਕੇਸ ਜਿੰਨੇ ਮਰਜ਼ੀ ਕੀਤਾ, ਲੇਕਿਨ ਉਹ ਕੇਸ ਦਾ ਫੈਸਲਾ ਜਿਹੜਾ ਆ ਕੋਰਟ ਨੇ ਇਕਬਾਲ ਸਿੰਘ ਦੇ ਹੱਕ 'ਚ ਕਰਤਾ ਆ, ਕਮੇਟੀ ਕਿੱਥੇ ਸੀ ਉਦੋਂ? ਸਿੰਪਲ ਇੱਕੋ ਫੈਸਲਾ ਹੋਇਆ ਜੀ, ਦੇਖੋ ਉਹਦੇ ਵਿੱਚ ਅਗਰ ਕੋਈ ਜਾ ਕੇ ਪੇਸ਼ ਕਰੇਗਾ ਹੀ ਨਹੀਂ, ਕਮੇਟੀ ਦੇ ਵਿੱਚੋਂ ਦੀ ਇੱਕ ਅਸਤੀਫੇ ਦੀ ਗੱਲ ਹੈ, ਇਹਨੂੰ ਸਮਝੀਏ ਆਪਾਂ, ਸੁਪਰੀਮ ਕੋਰਟ ਦੀ ਜਜਮੈਂਟ ਦਾ ਮੈਂ ਤੁਹਾਨੂੰ ਹਵਾਲਾ ਦਿੱਤਾ, ਉਹਦੇ ਵਿੱਚ ਇਹ ਕਹਿ ਦਈਏ ਕਿ ਵੀ ਮੈਂ ਅਸਤੀਫਾ ਦਿੱਤਾ ਨਹੀਂ, ਇਹ ਕਹਿੰਦੇ ਨੇ ਇਹਨਾਂ ਨੇ ਤੇ ਫੋਟੋ ਕਾਪੀ ਦੇ ਆਧਾਰ ਤੇ ਮੇਰਾ ਅਸਤੀਫਾ ਮੰਨ ਲਿਆ ਤੇ ਮੈਨੂੰ ਕੱਢ ਦਿੱਤਾ, ਉਹ ਅਸਤੀਫਾ ਹੈ ਕਿਹਦੇ ਕੋਲ? ਇਹਨਾਂ ਨੇ ਦਿੱਤਾ ਜਨਰਲ ਸਕੱਤਰ ਪ੍ਰਬੰਧਕ ਕਮੇਟੀ ਨੂੰ, ਪ੍ਰਬੰਧਕ ਕਮੇਟੀ ਦੇ ਵਿੱਚ ਜਨਰਲ ਸਕੱਤਰ ਦਾ ਇਹ ਰਾਈਟ ਹੈ, ਉਹਦਾ ਇਹ ਫਰਜ਼ ਹੈ ਕਿ ਉਹ ਕੋਰਟ ਵਿੱਚ ਪੇਸ਼ ਕਰੇ, ਜੇ ਉਹੀਓ ਇਹਨਾਂ ਨਾਲ ਰਲ ਕੇ ਕਹਿ ਦੇਗਾ ਜੀ ਸਾਡੇ ਕੋਲ ਤੇ ਅਸਤੀਫਾ ਨਹੀਂ ਹੈ ਤੇ ਇਹ ਤੇ ਆ ਹੀ ਜਾਣਾ ਸੀਗਾ ਜਜਮੈਂਟ ਕਿ ਵੀ ਉਹ ਤੁਹਾਡੇ ਕੋਲ ਅਸਤੀਫਾ ਨਹੀਂ ਦੇ ਸਕਦੇ। ਕਮੇਟੀ ਨੇ ਆਪਣਾ ਪੱਖ ਹੀ ਨਹੀਂ ਰੱਖਿਆ ਕੋਰਟ 'ਚ ਜੀ, ਹੁਣ ਉਸ ਜਿਹੜੇ ਕੋਰਟ ਦੇ ਅਗੇਂਸਟ, ਤਾਂ ਹੀ ਤਾਂ ਇਹ ਹਾਈ ਕੋਰਟ ਦੇ ਵਿੱਚ ਗਏ।
ਅੱਜ ਉਹ ਕੇਸ ਹੱਲੇ ਵੀ ਜਿਹੜਾ ਪੈਂਡਿੰਗ ਹੈਗਾ ਸਬਜੁਡਾਈਜ਼ ਹੈਗਾ ਇਹ ਕਿਵੇਂ ਤੁਸੀਂ ਕਹਿ ਸਕਦੇ ਹੋ ਜੀ ਆਰਡਰ ਹੋ ਗਿਆ ਤੈਨੂੰ ਬਿਠਾ ਲਓ ਜੇ ਆਰਡਰ ਹੋ ਗਿਆ ਤੇ ਜਦੋਂ ਤੱਕ ਅਵਤਾਰ ਸਿੰਘ ਹਿੱਤ ਸਨ ਇਹ ਆਰਡਰ ਤੇ ਉਹ ਗਿਣਾਉਂਦੇ ਪਏ ਨੇ ਸਾਡੇ ਕੋਲ 2021 ਦਾ ਹੋਇਆ ਪਿਆ ਵੇ ਸਤੰਬਰ ਦਾ ਤੇ ਅੱਜ ਕੀ ਹੈ ਅੱਜ ਤਾਂ ਪੂਰਾ ਸਵਾ ਸਾਲ ਟੱਪ ਗਿਆ ਅੱਜ ਹੀ ਇਹਨੂੰ ਇੰਪਲੀਮੈਂਟ ਹੋਣਾ ਪਹਿਲੇ ਕਿੱਥੇ ਗਏ ਇੰਪਲੀਮੈਂਟ ਕਰਨ ਨੂੰ ਤੇ ਕੋਰਟ ਕਹਿੰਦੀ ਹੈ ਜੀ ਮਹੀਨੇ ਚ ਇੰਪਲੀਮੈਂਟ ਕਰਕੇ ਸਾਨੂੰ ਜਵਾਬ ਦਿਓ ਇਟ ਮੀਨਸ ਕਿ ਹਾਈ ਕੋਰਟ ਦੇ ਪੈਂਡਿੰਗ ਚੱਲਦੀ ਹੈ ਗੱਲ ਔਰ ਹਾਈ ਕੋਰਟ ਦੇ ਵਿੱਚ ਅਸੀਂ ਹਲੇ ਕੋਈ ਉਹਦੇ ਵਿੱਚ ਆਪਣਾ ਪੱਖ ਰੱਖਣ ਨਹੀਂ ਗਿਆ ਇੰਨੇ ਵਿੱਚ ਅਵਤਾਰ ਸਿੰਘ ਹਿੱਤੋਂ ਦੀ ਚੜ੍ਹਾਈ ਕਰ ਜਾਂਦੇ ਨੇ ਹੁਣ ਅੱਗੇ ਕਮੇਟੀ ਵੇਖਦੀ ਉਸ ਕੇਸ ਨੂੰ ਇਹਨਾਂ ਨੇ ਤੇ ਜਾ ਕੇ ਕਬਜ਼ੇ ਵਾਲੀ ਗੱਲ ਕਰ ਲਈ ਮਖੌਲ ਬਣਾ ਲਿਆ ਕੋਰਟ ਨੂੰ ਵੀ ਗੁੰਮਰਾਹ ਕਰ ਰਿਹਾ ਕਾਨੂੰਨ ਨੂੰ ਵੀ ਆਪਣੇ ਹੱਥ ਚ ਘੁਮਾ ਲਿਆ ਆਪਣੇ ਤਰੀਕੇ ਢੰਗ ਨਾਲ ਤੇ ਕਹਿਤਾ ਜੀ ਅਸੀਂ ਮਾਲਕ ਹੀ ਮਾਲਕ ਹੈ ਜੀ ਸਰ ਬੜੀ ਇੱਕ ਇੱਕ ਗੱਲ ਮਾੜੀ ਜੀ ਕਲੀਅਰ ਕਰੋ ਵੀ ਜਿਹੜੀ ਸੈਸ਼ਨ ਕੋਰਟ ਆ ਡਿਸਟ੍ਰਿਕਟ ਕੋਰਟ ਆ ਪਟਨਾ ਸਾਹਿਬ ਦੀ ਉਹਨਾਂ ਨੇ ਕਿਹਾ ਹੋਇਆ ਵੀ ਇੱਕ ਮਹੀਨੇ ਦੇ ਇੱਕ ਡੇਢ ਮਹੀਨੇ ਵਿੱਚ ਤੁਸੀਂ ਸਾਰੀ ਕਾਰਵਾਈ ਕਰਕੇ ਸਾਨੂੰ ਜਵਾਬ ਦਿਓ ਉਹਨਾਂ ਨੇ ਇੱਕ ਜੱਜਮੈਂਟ ਉਹਨਾਂ ਨੇ ਆਪਣੀ ਜਦੋਂ ਆਰਡਰ ਭੇਜਿਆ ਵੀ ਜੇ ਤੁਹਾਡੇ ਕੋਲ ਓਰੀਜਨਲ ਨਹੀਂ ਸੀਗਾ ਤੇ ਤੁਸੀਂ ਇਹਨਾਂ ਨੂੰ ਕੱਢ ਨਹੀਂ ਸਕਦੇ ਓਕੇ ਓਰੀਜਨਲ ਅਗਰ ਇਹਨਾਂ ਨੇ ਨਹੀਂ ਦਿੱਤਾ ਉਹ ਬੰਦੇ ਨੇ ਲਿਖਿਆ ਇੱਕ ਉਹਨਾਂ ਨੇ ਕਿਹਾ ਵੀ ਅਗਰ ਇੱਕ ਗੁੱਸੇ ਵਿੱਚ ਜਾਂ ਇੱਕ ਇਮੋਸ਼ਨਲੀ ਉਹਨੇ ਲਿਖ ਦਿੱਤਾ ਔਰ ਉਹਦੇ ਬਾਅਦ ਉਹਨੇ ਫਾੜ ਦਿੱਤਾ ਤੇ ਤੁਸੀਂ ਤੁਹਾਡੇ ਕੋਲ ਉਹ ਅਸਤੀਫਾ ਆਇਆ ਨਹੀਂ ਤੇ ਤੁਸੀਂ ਕਿਵੇਂ ਅਸਤੀਫਾ ਮੰਨ ਲਿਆ ਔਰ ਜੇ ਅਸਤੀਫਾ ਨਹੀਂ ਹੈ ਤੇ ਤੁਸੀਂ ਇਹਨਾਂ ਨੂੰ ਕੱਢ ਨਹੀਂ ਸਕਦੇ ਜਾਂ ਤੇ ਇਹਨਾਂ ਨੂੰ ਤੁਸੀਂ ਜਿਹੜਾ ਕੱਢਿਆ ਉਹ ਗਲਤ ਢੰਗ ਨਾਲ ਕੱਢਿਆ ਇਸ ਕਰਕੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਜੌਬ ਇਹਨਾਂ ਦੀ ਨੌਕਰੀ ਵਾਪਸ ਦਿੱਤੀ ਜਾਵੇ ਅੱਛਾ ਜੌਬ ਲਿਖਿਆ ਉੱਥੇ ਨੌਕਰੀ ਨੌਕਰੀ ਹੈ ਜੀ ਜਿਹੜਾ ਬੰਦਾ ਤਨਖਾਹ ਲਵੇ ਤੇ ਉਹ ਨੌਕਰੀ ਨਹੀਂ ਹੋਇਆ ਉਹ ਪ੍ਰਬੰਧਕ ਕਮੇਟੀ ਨੌਕਰੀ ਨਹੀਂ ਕਰਦਾ ਤੇ ਸਰ ਤੁਸੀਂ ਉਹ ਚੇਅਰ ਤੁਸੀਂ ਤੁਸੀਂ ਚੇਅਰਮੈਨ ਸੀ ਉਦੋਂ ਜਦੋਂ ਇਹ ਅਸਤੀਫਾ ਸਾਰਾ ਐਪੀਸੋਡ ਚੱਲ ਰਿਹਾ ਸੀ ਜਦੋਂ ਇਹ ਅਸਤੀਫਾ ਹੋਇਆ ਉਸ ਵੇਲੇ ਨਹੀਂ ਸਾਂ ਜੀ ਉਸ ਵੇਲੇ ਮੈਂ ਆਇਆ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਚੀਫ ਐਡਮਿਨਿਸਟ੍ਰੇਟਰ ਦੀ ਪੋਸਟ ਦਿੱਤੀ ਹੈ ਸੇਵਾ ਦਿੱਤੀ ਹੈ ਮੈਂ ਉੱਥੇ ਹੀ ਸਾਂ ਜਦੋਂ ਫਿਰ ਅੱਛਾ ਹੋਰ ਦੇਖੀਏ ਅਸਤੀਫਾ ਆ ਗਿਆ ਅਸਤੀਫਾ ਮਨਜ਼ੂਰ ਹੋਇਆ ਇਸ ਕਾਰਵਾਈ ਨੂੰ ਇਹ ਬੜੀ ਧਿਆਨ ਦੇਣ ਵਾਲੀ ਗੱਲ ਹੈ ਇਸ ਕਾਰਵਾਈ ਨੂੰ ਹਾਊਸ ਦੇ ਵਿੱਚ ਰੱਖਣਾ ਬਹੁਤ ਲਾਜ਼ਮੀ ਹੁੰਦਾ ਹੈ ਕੋਈ ਵੀ ਤੁਸੀਂ ਮਤਲਬ ਕਿਹੜਾ ਕਿਹੜਾ ਹਾਊਸ ਇਕਬਾਲ ਸਿੰਘ ਦਾ ਹਾਊਸ ਕਿ ਰਣਜੀਤ ਸਿੰਘ ਗੋਹਰ ਦਾ ਹਾਊਸ ਨਹੀਂ ਪ੍ਰਬੰਧਕ ਕਮੇਟੀ ਦਾ ਜਿਹੜੇ 15 ਮੈਂਬਰ ਨੇ 15 ਵਿੱਚੋਂ 14 ਦੀ ਸਾਡੀ ਕਮੇਟੀ ਚੱਲ ਰਹੀ ਸੀਗੀ 14 ਦੇ ਮੈਂਬਰ ਕਮੇਟੀ ਦੇ ਵਿੱਚ ਜਿਸ ਦਿਨ ਉਹ ਮੀਟਿੰਗ ਕਾਲ ਕੀਤੀ ਜਾਂਦੀ ਹੈ ਮੈਂਬਰਾਂ ਦੀ ਉਸ ਦਿਨ ਉਸ ਦੇ ਵਿੱਚ ਏਜੰਡੇ ਰੱਖੇ ਜਾਂਦੇ ਨੇ ਉਹਦੇ ਵਿੱਚ ਵੀ ਇਹਨੂੰ ਪਾਸ ਕਰਨਾ ਪੈਂਦਾ ਮੈਜੋਰਟੀ ਦੇ ਨਾਲ ਔਰ ਉਹਦੇ ਵੀ ਦੇਖੋ 14 ਮੈਂਬਰਾਂ ਵਿੱਚੋਂ 10 ਜਿਹੜੇ ਨੇ ਇੱਕ ਪਾਸੇ ਇਹਦੀ ਸਹਿਮਤੀ ਲੈਂਦੇ ਨੇ ਕਿ ਹਾਂ ਹੁਣ ਇਕਬਾਲ ਸਿੰਘ ਨੂੰ ਕੱਢਿਆ ਜਾਂਦਾ ਹੈ ਮੈਂ ਕਹਿੰਦਾ ਕਿ ਅਸਤੀਫਾ ਇਹਨਾਂ ਨੇ ਖੁਰਦਪੁਰਦ ਕਰ ਦਿੱਤਾ ਅਸਤੀਫਾ ਇੱਕ ਮੈਂਬਰ ਨੇ ਖੁਰਦਪੁਰਦ ਕਰਤਾ ਜਿਹੜਾ ਮੈਂਬਰ ਇਹਨਾਂ ਦੇ ਨਾਲ ਨਿਭਦਾ ਰਿਹਾ ਜਿਹਨੇ ਕਮੇਟੀ ਦੇ ਵਿੱਚ ਵੀ ਆਪੋਜ਼ਿਟ ਵੋਟ ਪਾਈ ਕਿ ਵੀ ਇਹਨੂੰ ਨਹੀਂ ਕੱਢਣਾ ਚਾਹੀਦਾ ਜਿਹੜੇ 10 ਨੇ ਕੱਢਿਆ ਕਿ ਉਹਨਾਂ ਦਾ ਹੱਕ ਨਹੀਂ ਹੈ ਜੱਜ ਦੀ ਇੱਕ ਜੱਜਮੈਂਟ ਹੈ ਦੇਖੋ ਤਖਤ ਪਟਨਾ ਸਾਹਿਬ ਦੇ ਪੂਰੀ ਕਮੇਟੀ ਦੇ ਇੱਕ ਕਸਟੋਡੀਅਨ ਨੇ ਕਸਟੋਡੀਅਨ ਹੁੰਦਾ ਡਿਸਟ੍ਰਿਕਟ ਜੱਜ ਡਿਸਟ੍ਰਿਕਟ ਜੱਜ ਦਾ ਇੱਕ ਸਾਫ ਸੁਥਰਾ ਇੱਕ ਆਰਡਰ ਹੈਗਾ ਕਿ ਜਿਹੜਾ ਮੈਜੋਰਟੀ ਤੁਹਾਡੀ ਕਮੇਟੀ ਦੇ ਵਿੱਚ ਜਿਹੜਾ ਫੈਸਲਾ ਤੁਸੀਂ ਮੈਜੋਰਟੀ ਦੇ ਨਾਲ ਕਰੋਗੇ ਉਹ ਤੁਹਾਡਾ ਮੰਨਿਆ ਜਾਏਗਾ ਹੁਣ ਜਦ ਮੈਜੋਰਟੀ ਦੇ ਵਿੱਚ 14 ਵਿੱਚੋਂ 10 ਕਹਿ ਰਹੇ ਨੇ ਗਿਆਨੀ ਇਕਬਾਲ ਸਿੰਘ ਨੂੰ ਫਾਇਰ ਕਰ ਦਿਓ ਗਿਆਨੀ ਇਕਬਾਲ ਸਿੰਘ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਣ ਗਿਆਨੀ ਇਕਬਾਲ ਸਿੰਘ ਨੂੰ ਘਰ ਚਲਤਾ ਕਰ ਦਿੱਤਾ ਜਾਵੇ ਤੇ ਉਹ ਤਾਂ ਸਪਸ਼ਟ ਸਾਹਮਣੇ ਇਹ ਤਾਂ ਦੇਖੋ ਕੋਰਟ ਦੇ ਵਿੱਚ ਪੱਖ ਰੱਖਿਆ ਨਹੀਂ ਗਿਆ ਤੇ ਕੋਰਟ ਵੱਲੋਂ ਆਰਡਰ ਆ ਗਿਆ ਇਸ ਗੱਲ ਉੱਤੇ ਕਿ ਅਸਤੀਫਾ ਨਹੀਂ ਹੈਗਾ ਓਰੀਜਨਲ ਠੀਕ ਹੈ ਕਿਉਂਕਿ ਵਨ ਸਾਈਡਡ ਹੋ ਗਿਆ ਅਗਰ ਮੇਰੇ ਵੱਲੋਂ ਦੀ ਅਗਰ ਇਹ ਜਾ ਕੇ ਰੱਖਿਆ ਜਾਵੇ ਕਿ ਅਸੀਂ ਮੈਜੋਰਟੀ ਦੇ ਨਾਲ ਵੀ ਕੱਢ ਦਿੱਤਾ ਡਿਸਟ੍ਰਿਕਟ ਜੱਜ ਦਾ ਆਰਡਰ ਹੈ ਸਾਡਾ ਹੱਕ ਹੈ ਅਸੀਂ ਆਪਣੀ ਕੰਪਨੀ 'ਚ ਅਸੀਂ ਆਪਣੀ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਅਸੀਂ ਸਾਡੇ ਹੱਕ ਹੈਗੇ ਨੇ ਅਸੀਂ ਕਿਹਨੂੰ ਰੱਖਣਾ ਸੇਵਾ ਹੀ ਦੇਣਾ ਕਿਹਨੂੰ ਨਹੀਂ ਦੇਣਾ ਹੈਗਾ ਸਾਡੇ ਤੇ ਕੌਣ ਲਾ ਸਕਦਾ ਕਿ ਕਿਸੇ ਪ੍ਰਾਈਵੇਟ ਕੰਪਨੀ ਨੂੰ ਕੋਈ ਇਹ ਕੋਰਟ ਕਹਿ ਸਕਦੀ ਹੈ ਕਿ ਇਹ ਮੁਲਾਜ਼ਮ ਨੂੰ ਰੱਖੋ ਤੁਸੀਂ ਸਾਨੂੰ ਨਹੀਂ ਸੂਟ ਕਰਦਾ ਸਾਡੇ ਇਹ ਚੋਰੀਆਂ ਕਰਦਾ ਰਿਹਾ ਸਾਡੇ ਲਈ ਇਹ ਨੁਕਸਾਨ ਦਿੰਦਾ ਰਿਹਾ ਅਸੀਂ ਨਹੀਂ ਰੱਖਦੇ ਕਿ ਕੋਰਟ ਭਰੇਗੀ ਉਹ ਕਹੇਗੀ ਜੀ ਅਗਲਾ ਕੇਸ ਕਰ ਲਓ ਸਾਡੀਆਂ ਮਾਨ ਮਰਿਆਦਾਵਾਂ ਕੋਰਟ ਡਿਸਾਈਡ ਨਹੀਂ ਕਰਦੀ ਚਾਰ ਬਜਰ ਕੋ ਰਹਿਤਾ ਕੋਰਟ ਡਿਸਾਈਡ ਨਹੀਂ ਕਰਦੀ ਜੇ ਚਾਰ ਕੋ ਰਹਿਤਾ ਕੋਰਟ ਡਿਸਾਈਡ ਕਰੇ ਤੇ ਦੋ ਵਿਆਹ ਸ਼ਰਾਬ ਸਾਡੇ ਗੁਰਦੁਆਰੇ ਦੇ ਹਦੂਦ ਦੀ ਚੱਲਣਾ ਤੇ ਕੋਰਟ ਨੂੰ ਇਹ ਚੀਜ਼ਾਂ ਸਾਹਮਣੇ ਆ ਤੇ ਕੋਰਟ ਆਰਡਰ ਕਰੇਗੀ ਔਰ ਕਿਉਂ ਕਰੇਗੀ ਬਿਲਕੁਲ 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 ਕੰਮ ਦੇ ਵਿੱਚ ਕੋਈ ਸਰਕਾਰ ਕੋਈ ਕਾਨੂੰਨ ਕੋਈ ਕੋਰਟ ਨਹੀਂ ਇੰਟਰਫੇਰੈਂਸ ਕਰ ਸਕਦੀ ਸਾਡੀ ਸੁਪਰੀਮ ਤਾਕਤ ਅਕਾਲ ਤਖਤ ਸਾਹਿਬ ਹੈਗੀ ਹੈ ਅਗਰ ਉੱਥੇ ਬੈਠੇ ਪੰਜ ਸਿੰਘ ਸਾਹਿਬ ਜੋ ਹੁਕਮ ਦੇਣਗੇ ਉਹ ਸਾਰੀ ਕੌਮ ਨੂੰ ਮਨਜ਼ੂਰ ਹੋਣਾ ਚਾਹੀਦਾ ਸਰ ਉਹ ਅਕਾਲ ਤਖਤ ਸਾਹਿਬ ਦਾ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਪਰ ਅਫਸੋਸ ਇਹ ਆ ਕਿ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੇ ਹਾਲਾਂਕਿ ਪੜ੍ਹੇ ਲਿਖੇ ਨੇ ਸੂਝਵਾਨ ਨੇ ਪਰ ਪਤਾ ਨਹੀਂ ਕਿਉਂ ਉਹਨਾਂ ਨੇ ਬਾਦਲ ਦੇ ਨਾਮ ਦੀ ਚਿੰਗਮ ਜਿਹੜੀ ਮੂੰਹ ਚ ਪਾਈ ਉਹ ਚੱਬੀ ਜਾਂਦੇ ਨੇ ਉਹਦੇ ਵਿੱਚੋਂ
ਨਾ ਤਾਂ ਕੋਈ ਰਸ ਨਿਕਲ ਰਿਹਾ, ਨਾ ਦੇਖੋ ਉਹਨਾਂ ਨੂੰ ਕੁਛ ਮਿਲ ਰਿਹਾ, ਬੇਇੱਜ਼ਤੀ ਕਰਵਾ ਰਹੇ ਨੇ ਸਿੱਖਾਂ ਦੇ ਨਾਲ ਆਪਣੀ। ਨਹੀਂ ਜਸਪਾਲ ਜੀ, ਇਹ ਕਈ ਵਾਰੀ ਨਾ, ਮੈਂ ਗੱਲ ਸੁਣੋ, ਮੇਰੇ ਵੀ ਕਈ ਵਾਰੀ ਪਿਛਲੇ ਦਿਨੀ ਬਿਆਨ ਬੜੇ ਔਖੇ ਔਖੇ ਆਏ ਨੇ। ਮੈਂ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬਾਂ ਤੱਕ ਵੰਗਾਰ ਪਾਈ ਆ, ਅਖ਼ਬਾਰ ਵਿੱਚ ਵੀ ਬਿਆਨ ਆਏ ਨੇ, ਮੈਂ ਕੋਈ ਮੁਨਕਰ ਨਹੀਂ ਹੈ, ਮੈਂ ਵੀ ਕਿਹਾ ਵੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ। ਲੇਕਿਨ ਅਸੀਂ ਨਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਤੁਸੀਂ ਦੇਖੋ ਇੱਕ ਸਮੇਂ ਦੇ ਉੱਤੇ ਜਦੋਂ ਤੁਸੀਂ ਜ਼ਿਕਰ ਕੀਤਾ ਵੀ ਉਸ ਅਹੁਦੇ ਸਾਨੂੰ ਮਾਫੀ ਦੇ ਦਿੱਤੀ, ਲੇਕਿਨ ਦੇਖੋ ਸੰਗਤਾਂ ਵੱਲੋਂ ਗੱਲ ਹੋਈ, ਫਿਰ ਮੁੜ ਵਿਚਾਰਾਂ ਹੋਈਆਂ, ਫਿਰ ਪੰਜ ਸਿੰਘ ਸਾਹਿਬ ਨੇ ਹੀ ਉਹਨਾਂ ਨੇ ਫੈਸਲਾ ਲਿੱਤਾ ਔਰ ਸਮਾਂ ਬਦਲਿਆ। ਜਿਨ੍ਹਾਂ ਨੇ ਨਹੀਂ ਸਹੀ ਫੈਸਲੇ ਕੀਤੇ ਉਹਨਾਂ ਦੀਆਂ ਬਦਲੀ ਹੋਈਆਂ। ਜਿਸ ਤਰ੍ਹਾਂ ਇਹ ਮਜ਼ਾਕ ਕੀਤਾ, ਮਜ਼ਾਕ ਕੀਤਾ ਵੀ ਪਹਿਲਾਂ ਤੁਸੀਂ ਤੁਹਾਨੂੰ ਤੁਸੀਂ ਅੰਨੇ ਸੀ, ਪੰਜ ਸਿੰਘ ਸਾਹਿਬ ਅੰਨੇ ਸੀ ਉਹ। ਸੱਚਾਈ ਹੈ, ਇਹਦੇ ਵਿੱਚ ਸੱਚਾਈ ਹੈ ਔਰ ਉਹਨਾਂ ਨੂੰ ਭੁਗਤਣਾ ਪੈ ਰਿਹਾ ਉਸ ਸੱਚਾਈ ਨੂੰ। ਅੱਜ ਤੱਕ ਕੌਮ ਦੇ ਵੱਲੋਂ ਉਹਨਾਂ ਨੂੰ ਗੁੱਸਾ ਭੁਗਤਣਾ ਪੈ ਰਿਹਾ ਜਿਨ੍ਹਾਂ ਨੇ ਇਹ ਕੀਤਾ। ਇਹ ਸੱਚਾਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹਦੇ ਵਿੱਚ ਕੋਈ ਚੁਟਲਾ ਨਹੀਂ ਹੈ ਵੀ ਇਹਨਾਂ ਨੇ ਇਹ ਸਟੈਪ ਅਫਸੋਸ ਇਸ ਗੱਲ ਦਾ ਚੁੱਕੇ। ਕਿ ਅਫਸੋਸ ਇਸ ਗੱਲ ਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਿਨ੍ਹਾਂ ਨੂੰ ਕੌਮ ਨੇ ਬੜਾ ਮਾਣ ਸਤਿਕਾਰ ਦਿੱਤਾ, ਪੜ੍ਹੇ ਲਿਖੇ ਨੇ, ਅਸੀਂ ਖੁਦ ਵਾਰ ਵਾਰ ਕਹਿੰਦੇ ਕਿ ਪੜ੍ਹੇ ਲਿਖੇ ਵਿਦਵਾਨ ਨੇ, ਲੇਕਿਨ ਹੁਣ ਬਾਦਲ ਦੇ ਨਾਮ ਦੀ ਚਿੰਗਮ ਜਿਹੜੀ ਉਹ ਵਾਰ ਵਾਰ ਚੱਬੀ ਜਾ ਰਹੇ ਨੇ, ਉਸ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਦੇ ਉਹ, ਫਿਰ ਉੱਥੇ ਹੱਲ ਕੀ ਹੋਵੇ ਸਿੱਖਾਂ ਦਾ? ਹੁਣ ਜੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਕਿੰਨੀ ਕਿਸ ਲੈਵਲ ਤੇ ਜਾ ਕੇ ਅਸੀਂ ਗਰਾਊਂਡ ਦੇ ਵਿੱਚ ਜਾ ਰਹੇ ਹਾਂ, ਜਥੇਦਾਰ ਅਕਾਲ ਤਖ਼ਤ ਸਾਹਿਬ ਅਗਵਾਈ ਕਿਉਂ ਨਹੀਂ ਕਰ ਰਹੇ ਕੌਮ ਦੀ? ਕਿਉਂ ਨਹੀਂ ਕੋਈ ਗੱਲ ਉਹਦੇ ਵਿੱਚ ਆਉਣ ਨਹੀਂ, ਜ਼ਬਾਨ ਤੱਕ ਨਹੀਂ ਖੋਲ ਰਹੇ? ਜੇ ਪ੍ਰਕਾਸ਼ ਸਿੰਘ ਬਾਦਲ ਦਾ ਮਸਲਾ ਹੋਵੇ, ਜਥੇਦਾਰ ਸਾਹਿਬ ਨੇ ਜਦੇ ਚਿੰਗਮ ਦੇ ਭਗਾਨੇ ਫਲਾਉਣ ਲੱਗ ਪੈਣਾ, ਉਦਾਂ ਕੋਈ ਗੱਲ ਨਹੀਂ ਕਰਨੀ ਇਹਨਾਂ ਨੇ। ਜਸਪਾਲ ਜੀ, ਪਿਛਲੇ ਸਮੇਂ ਦੇ ਵਿੱਚ ਇਹ ਦੌਰ ਥੋੜਾ ਜਿਹਾ ਆਇਆ, ਬਟ ਮੈਂ ਅੱਜ ਦੇ ਜਿਹੜੇ ਮੈਂ ਸਮਝਦਾ ਬੜਾ ਬਦਲਾਵ ਹੈ। ਤੁਸੀਂ ਇਸ ਨੂੰ ਬੜੇ ਆਰਾਮ ਨਾਲ ਸੋਚੋ, ਸਮਝੋ, ਵੇਖੋ, ਬਹੁਤ ਬਦਲਾਵ ਹੈ ਔਰ ਇਸ ਨੂੰ ਕਬੂਲ ਕਰੀਏ, ਬਹੁਤ ਜ਼ਿਆਦਾ ਬਦਲਾਵ ਹੈ। ਉਹ ਜਿਹੜਾ ਵੀ ਅੱਜ ਕੱਲ੍ਹ ਫੈਸਲਾ ਕਰ ਰਹੇ ਨੇ, ਮੈਂ ਸਮਝਦਾ ਬੜੀ ਧਿਆਨ ਦੇ ਕੇ, ਬੜਾ ਸੋਚ ਵਿਚਾਰ ਕੇ ਫੈਸਲਾ ਹੋ ਰਹੇ ਨੇ ਔਰ ਸਾਨੂੰ ਤੁਸੀਂ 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 ਕੈਨੇਡਾ 'ਚ ਬੈਠੇ ਹੋ, ਅਸੀਂ ਗੁਆਂਢ 'ਚ ਬੈਠੇ ਉਹਨਾਂ ਦੇ, ਮੇਰੇ ਕੋਲ ਨਹੀਂ ਡੇਢ ਨਹੀਂ ਘੰਟਾ ਮੈਂ ਦਾ ਰਸਤਾ ਹੈ ਜੀ, ਮੈਂ ਉਹਨਾਂ ਕੋਲ ਜਦੋਂ ਮਰਜ਼ੀ ਜਾ ਸਕਦਾ, ਤੁਸੀਂ ਤਾਂ ਨਹੀਂ ਹਜ਼ਾਰਾਂ ਜੀ, ਕਿਲੋਮੀਟਰ ਮੈਂ ਦੂਰ ਇੰਨਾ ਬੈਠੇ ਕਹਿ ਹੋ। ਸਕਦਾ ਸ਼ਾਇਦ ਅੱਜ ਇਹ ਕਹਿਣਾ ਕਿ ਵੀ ਮੈਂ ਦੂਰ ਬੈਠਾ, ਮੈਂ ਦੂਰ, ਮੈਂ ਅਕਸਰ ਉੱਥੇ ਹੁੰਦਾ, ਇਹ ਅੱਜ ਦੇ ਦਿਨ ਮੈਂ ਇੱਥੇ ਆਏਗਾ, ਮੈਂ ਫਿਰ ਅਗਲੇ ਮਹੀਨੇ ਤੁਹਾਨੂੰ ਉੱਥੇ ਨਜ਼ਰ ਆਵਾਂਗਾ ਔਰ ਮੈਂ ਆਪਣੀਆਂ ਸੇਵਾਵਾਂ ਜਦੋਂ ਦਿੰਦਾ ਰਿਹਾ। ਤੁਸੀਂ ਦੇਖੋ ਮੇਰਾ ਪਰਿਵਾਰ ਅੱਗੇ ਰਹਿੰਦਾ ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ। ਤੁਸੀਂ ਸੇਵਾਵਾਂ ਬਾਦਲ ਦੇ ਕਹਿਣ ਤੇ ਦੇਣੀਆਂ ਨੇ ਜਾਂ ਗੁਰੂ ਦੇ ਕਹਿਣ ਤੇ ਦੇਣੀਆਂ ਨੇ? ਨਹੀਂ, ਮੈਂ ਕਦੀ ਵੀ, ਮੈਂ ਬਾਦਲ ਹੋਰਾਂ ਨੂੰ ਅਗਰ ਭਾਵੇਂ ਸੁਖਬੀਰ ਬਾਦਲ ਕਹਿ ਦੇਣ ਜਾਂ ਪ੍ਰਕਾਸ਼ ਸਿੰਘ ਬਾਦਲ ਕਹਿ ਦੇਣ ਕਿ ਵੀ ਤੁਸੀਂ ਸਾਧੂ ਭੁਪਿੰਦਰ ਸਿੰਘ ਨੂੰ ਆਪਣੀ ਜ਼ਿੰਦਗੀ 'ਚ ਅੱਜ ਤੱਕ ਕਿੰਨੀ ਵਾਰੀ ਮਿਲੇ, ਨਹੀਂ, ਮੈਂ ਗੁਰੂ ਨੂੰ ਵੇਖ ਕੇ, ਗੁਰੂ ਦੀਆਂ ਸੇਵਾਵਾਂ ਕੀਤੀਆਂ ਨੇ, ਕੌਮ ਦੀਆਂ ਪੰਥ ਦੀਆਂ ਕੀਤੀਆਂ ਨੇ ਔਰ ਰਹਿੰਦੀ ਉਮਰ ਤੱਕ ਕਰਦਾ ਰਹਾਂਗਾ। ਮੇਰੇ ਲਈ ਕੋਈ ਮਜਬੂਰੀ ਨਹੀਂ ਹੈ, ਮੇਰੇ ਲਈ ਕਿਸੇ ਦੀ ਈਨ ਮੈਂ ਨਹੀਂ ਮੰਨਦਾ ਹੈਗਾ, ਕਿਸੇ ਦੀ ਨਹੀਂ ਮੰਨਦਾ। ਇਸੇ ਕਰਕੇ ਮੈਂ ਹਮੇਸ਼ਾ ਸੱਚ, ਜਿਹੜਾ ਗਲਤ ਹੈ ਗਲਤ ਦਾ ਹੀ ਗੱਲ ਕਰਾਂਗਾ, ਇਹ ਮੈਂ ਕਦੀ ਕਿਸੇ ਦਾ ਪੱਖ ਨਹੀਂ ਪੂਰਾਂਗਾ। ਮੈਂ ਤੁਹਾਨੂੰ ਇਹ ਸਪਸ਼ਟ ਕਿਹਾ ਕਿ ਮੈਂ ਪਿਛਲੇ ਦਿਨ ਮੇਰੇ ਬੜੇ ਕੋੜੇ ਬਿਆਨ ਵੀ ਗਏ ਨੇ ਇਹ ਪੰਜਾਂ ਲਈ, ਮੈਂ ਬਕਾਇਦਾ ਇਹ ਵੀ ਕਿਹਾ ਕਿ ਵੀ ਇਹ ਅੱਜ ਦੀ ਜਿਹੜੀ ਦਾਤਰੀ ਹੈ ਸਾਡੀ, ਇਹ ਆਪਣੇ ਪੰਜ ਸਿੰਘ ਸਾਹਿਬ ਤੇ ਇਹ ਹਕੂਮਤ ਦੇ ਬਣ ਗਏ ਨੇ। ਮੈਂ ਤੁਹਾਨੂੰ ਉਹ ਦਿਖਾ ਵੀ ਸਕਦਾ ਕੋਲਾਜ ਜਿਹੜਾ ਮੈਂ ਖੁਦ ਬੈਠ ਕੇ ਬਣਾਇਆ ਕਿ ਵੀ ਕੁਹਾੜੇ ਦੀ ਦਾਤੀ ਦੇ ਉੱਤੇ ਮੈਂ ਫੋਟੋਆਂ ਲਾਈਆਂ ਬਕਾਇਦਾ ਵੀ ਤੁਸੀਂ ਕੌਮ ਨੂੰ ਵੱਢਣ ਵਾਲੇ ਆਪਣੇ ਬਣ ਗਏ। ਲੇਕਿਨ ਅਗਰ ਅੱਜ ਮੈਂ ਤੁਹਾਨੂੰ ਕਹਿ ਰਿਹਾ ਕਿ ਸਮਾਂ ਬਦਲਿਆ ਹੋਇਆ, ਸਮਾਂ ਬਦਲ ਚੁੱਕਾ ਹੈ, ਕਾਫੀ ਕੁਛ ਬਦਲਾਵ ਆ ਰਿਹਾ, ਉਸ ਨੂੰ ਸਮਝੀਏ। ਅਸੀਂ ਵੀ ਇੱਕੋ ਹੀ ਗੱਲ ਬਾਰ ਬਾਰ ਇੱਕੋ ਦੁਹਰਾਈਏ ਨਾ ਕਿ ਵੀ ਹਾਂ ਜੀ ਇਹ ਗਲਤ ਕਰਦੇ ਨੇ, ਗਲਤ ਕਰਦੇ ਨੇ, ਗਲਤ ਕਰਦੇ ਨੇ। ਸਾਨੂੰ ਇਸ ਚੀਜ਼ ਨੂੰ ਸਮਝਣਾ ਵੀ ਪਏਗਾ, ਜਦੋਂ ਕਿਧਰੇ ਸੁਧਾਰ ਹੁੰਦਾ ਹੈ ਤੇ ਅਸੀਂ ਉਸ ਦੀ ਪ੍ਰਸ਼ੰਸਾ ਵੀ ਕਰੀਏ ਕਿ ਹਾਂ ਜੀ ਹੁਣ ਬਦਲਾਵ ਹੋ ਰਿਹਾ, ਹੁਣ ਇਸ ਚੀਜ਼ ਨੂੰ ਆ ਰਿਹਾ। ਇਹਦਾ ਉਦਾਹਰਣ ਮੈਂ ਵੇਖ ਰਿਹਾ ਅੱਜ ਦੇ ਦਿਨਾਂ ਵਿੱਚ, ਤਾਂ ਹੀ ਇਸ ਕਰਕੇ ਕਹਿ ਰਿਹਾ, ਮੈਂ ਆਪਣੀ ਆਤਮਾ ਆਪਣੇ ਦਿਲ ਤੋਂ ਇਹ ਗੱਲ ਕਹਿ ਰਿਹਾ। ਨਹੀਂ ਤਾਂ ਅਗਰ ਗਿਆਨੀ ਹਰਪ੍ਰੀਤ ਸਿੰਘ ਹੋਣ ਜਾਂ ਕੋਈ ਹੋਰ ਵੀ ਹੋਣ, ਅਗਰ ਉਹ ਗਲਤੀ ਕਰਨ ਤੇ ਮੈਨੂੰ ਗੁਰੇਜ ਔਰ ਕੋਈ ਡਰ ਕਿਸੇ ਪ੍ਰਕਾਰ ਦਾ ਭੈ ਡਰ ਨਹੀਂ ਜੇ। ਸਰ ਮੈਂ ਆਖਰੀ ਜਿੱਥੇ ਆਖਰੀ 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 ਸਵਾਲ ਮੈਂ ਤੁਹਾਡੇ ਕੋਲੋਂ ਲੈਣਾ। ਮੈਨੂੰ ਦੇਖੋ ਸਿੱਧੀ ਤੇ ਸਪਸ਼ਟ ਜੀ ਮੈਂ ਗੱਲ ਕਲੀਅਰ ਕਰ ਰਿਹਾ ਕਿ ਹੁਣ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਆ ਜਾਂ ਜਿਹੜੇ ਹਾਲਾਤ ਨੇ ਪ੍ਰਬੰਧਕ ਕਮੇਟੀ ਦੇ, ਉਹ ਬੜੇ ਡਾਵਾਂਡੋਲ ਨੇ, ਤੇ ਇਧਰੋਂ ਪੰਜਾਬ ਦੇ ਵਿੱਚੋਂ ਵੀ ਬੜੇ ਲੋਕ ਨੇ ਤਤਪਰ ਨੇ ਵੀ ਜਿਹੜੇ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਨੂੰ ਪਿੱਛੇ ਜੇ ਪਤਾ ਵੀ ਲੱਗਾ ਸੀ ਵੀ ਇੱਕ ਸਾਬਕਾ ਪ੍ਰਧਾਨ SGPC ਦਾ, ਉਹ ਵੀ ਚਾਹੁੰਦਾ ਸੀ ਕਿ ਮੈਂ ਪ੍ਰਧਾਨ ਬਣ ਜਾ ਕੇ, ਈਵਨ ਕਿ ਡਾਕਟਰ ਸਮਰੇ ਹੁਣੀ ਵੀ ਜ਼ੋਰ ਲਾ ਰਹੇ ਨੇ ਕਿ ਉਹਨਾਂ ਦੀ ਕਮੇਟੀ ਚੁਣੀ ਜਾਵੇ। ਠੀਕ ਹੈ ਜੀ, ਤੇ ਇਹ ਮਤਲਬ ਇੱਕ ਸਿਸਟਮ ਇਹੋ ਜਿਹਾ ਕ੍ਰੀਏਟ ਹੋ ਰਿਹਾ। ਹੁਣ ਤਖ਼ਤ ਪਟਨਾ ਸਾਹਿਬ ਜਿਹੜੀ ਉੱਥੇ ਬਿਹਾਰ ਦੀ ਸੰਗਤ ਆ ਜਾਂ ਆਲੇ ਦੁਆਲੇ ਜਿਹੜਾ ਏਰੀਆ ਪੈਂਦਾ ਆ, ਤੇ ਇਹ ਮਤਲਬ ਸੰਗਤ ਹੋ ਸੰਗਤ ਦੇ ਹੱਥ 'ਚ ਕੋਈ ਪਾਵਰ ਹੈ ਜਾਂ ਇੱਕ ਮਤਲਬ ਇੱਕ ਕੋਲੀਜੀਅਮ ਕ੍ਰੀਏਟ ਕੀਤਾ ਹੋਇਆ ਵੀ ਜਿੱਥੇ ਮਤਲਬ ਪ੍ਰਧਾਨ ਚੁਣਨਾ, ਜਥੇਦਾਰ ਬਣਾਉਣਾ ਤੇ ਉਹ ਸੰਗਤ ਦੇ ਵੱਸ ਦੀ ਗੱਲ ਨਹੀਂ ਹੈਗੀ,
ਇੱਕ ਕਿਸੇ ਮਾਈ ਲਾਰਡ ਦਾ ਪੁੱਤ ਜਿਹੜਾ ਆ ਉਹੀ ਅੱਗੇ ਜਾ ਕੇ ਬਣੇਗਾ ਤੇ ਸਿਸਟਮ ਕੀ ਉੱਥੇ ਸੰਗਤ ਦੇ ਪੱਲੇ ਕੀ ਸੰਗਤ ਦੇ ਪੱਲੇ ਨਮੋਸ਼ੀ ਪਏਗੀ ਜਾਂ ਕੋਈ ਸੰਗਤ ਨੂੰ ਕੋਈ ਇਨਸਾਫ ਮਿਲੇਗਾ। ਇਹ ਜਿਹੜੀਆਂ ਬਾਹਰ ਖਬਰਾਂ ਆ ਰਹੀਆਂ ਨੇ ਮੀਡੀਆ ਦੇ ਵਿੱਚ ਇਹ ਟੋਟਲੀ ਝੂਠੀਆਂ ਔਰ ਅਫਵਾਹਾਂ ਨੇ। ਸੱਚ ਜਿਹੜਾ ਇਹ ਸਾਰੀਆਂ ਖਬਰਾਂ ਤੋਂ ਬਿਲਕੁਲ ਉਲਟ ਹੈਗਾ। ਉੱਥੇ ਦਾ ਹਾਊਸ 15 ਦਾ ਹੈਗਾ, 14 ਦੀ ਕਮੇਟੀ ਪਿੱਛੇ ਤੱਕ ਚੱਲਦੀ ਰਹੀ ਹੈ। 14 ਵਿੱਚੋਂ ਦੀ ਜਿਹੜੇ ਨੇ ਇੱਕ ਤੋਂ ਚਾਰ ਬੰਦੇ, ਚਾਰ ਸ਼ਖਸੀਅਤਾਂ ਚੜ੍ਹਾਈ ਕਰ ਚੁੱਕੀਆਂ ਨੇ, ਉਹਨਾਂ ਦੀਆਂ ਜਗ੍ਹਾ ਖਾਲੀ ਨੇ। ਰਹਿ ਗਏ ਟੋਟਲ 10, 10 ਅੱਜ ਵੀ ਮੌਜੂਦ ਨੇ। 10 ਵਿੱਚੋਂ 7 ਦਾ ਤੜਾ ਇੱਕ ਪਾਸੇ ਖੜਾ ਹੈ, 3 ਦਾ ਤੜਾ ਇੱਕ ਪਾਸੇ ਹੈ, ਔਰ 3 ਦਾ ਤੜਾ ਉਹ ਹੈ ਜਿਹੜਾ ਇਕਬਾਲ ਸਿੰਘ ਦੇ ਨਾਲ ਰਲ ਕੇ ਇਹਨਾਂ ਨੂੰ ਪਿੱਛੋਂ ਕਹਿ ਲਈਏ ਸਿਆਸੀ ਸ਼ਹਿ ਹੈਗੀ ਹੈ, ਤੇ 3 ਜਿਹੜੇ ਤੇ ਇਕਬਾਲ ਸਿੰਘ ਜਿਹੜਾ ਅੱਜ ਉੱਥੇ ਤਾਲੇ ਲਾ ਕੇ ਤੇ ਬਦਮਾਸ਼ੀ ਵਾਲਾ ਕੰਮ ਕਹਿ ਲਈਏ ਕਰ ਰਹੇ ਨੇ, ਇੱਕ ਡੈਮੋਕ੍ਰੇਟਿਕ ਵੇ ਦੇ ਨਾਲ ਨਹੀਂ ਬੈਠੇ ਉਹਨਾਂ ਨੇ ਉੱਥੇ। ਜਿਹੜਾ ਜਿਹੜਾ ਤਿੰਨ ਜਿਹੜੇ ਤਿੰਨ ਬੰਦੇ ਨੇ, ਤਿੰਨ ਮੈਂਬਰ ਨੇ, ਉਹਨਾਂ ਵਿੱਚ ਡਾਕਟਰ ਸਮਰ ਦਾ ਕੋਈ ਬੈਕਅਪ ਹੈਗਾ ਪਿੱਛੇ? ਨਹੀਂ, ਡਾਕਟਰ ਸਮਰਾ ਤੇ ਕਿਸੇ ਗਿਣਤੀ ਵਿੱਚ ਹੀ ਨਹੀਂ ਹੈ। ਨਹੀਂ ਤੁਸੀਂ ਜਿਹੜਾ ਜ਼ਿਕਰ ਪਿੱਛੋਂ ਕੀਤਾ ਹੈ ਇੱਕ ਦੇਖੋ, ਐਪੀਸੋਡ ਡਾਕਟਰ ਸਮਰੇ ਦਾ ਗਿਆਨੀ ਰਣਜੀਤ ਸਿੰਘ ਦੇ ਨਾਲ ਜੁੜਦਾ ਹੈ। ਡਾਕਟਰ ਸਮਰਾ ਕਿਸੇ ਗਿਣਤੀ ਵਿੱਚ ਨਹੀਂ ਹੈ, ਡਾਕਟਰ ਸਮਰੇ ਦਾ ਕੋਈ ਲਾਈਕ ਨਹੀਂ ਹੈ। ਡਾਕਟਰ ਸਮਰਾ ਪ੍ਰਭਾਵਿਤ ਤਾਂ ਕਰ ਰਿਹਾ ਨਾ, ਸਾਡੇ ਕੋਲ ਜਿਹੜੀਆਂ ਇੰਟਰਨਲ ਨਹੀਂ ਰਿਪੋਰਟਾਂ ਗਲਤ ਆਉਂਦੀਆਂ ਨੇ। ਨਹੀਂ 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 ਡਾਕਟਰ ਸਮਰਾ ਉੱਥੇ ਕੋਈ ਹੈਸੀਅਤ ਨਹੀਂ ਰੱਖਦਾ। ਡਾਕਟਰ ਸਮਰਾ ਉੱਥੇ ਕੋਈ ਹੈਸੀਅਤ ਨਹੀਂ ਰੱਖਦਾ, ਡਾਕਟਰ ਸਮਰੇ ਦਾ ਕੋਈ ਵਜੂਦ ਨਹੀਂ ਹੈ। ਡਾਕਟਰ ਸਮਰੇ ਦਾ ਡਾਕਟਰ ਸਮਰੇ ਦੇ ਲਿੰਕ ਤਾਂ ਹੈਗੇ, ਡਾਕਟਰ ਸਮਰੇ ਦੇ ਲਿੰਕ ਢਿੱਲੋਂ ਨਾਲ ਹੈਗੇ ਨੇ। ਨਹੀਂ, ਉਹ ਢਿੱਲੋਂ ਦੇ ਨਾਲ ਨਹੀਂ ਨੇ, ਉਹ ਖੇਡ ਖੇਡੀ ਗਈ ਹੈ ਢਿੱਲੋਂ ਦੇ। ਬਿਲਕੁਲ ਇਹ ਹੋ ਸਕਦਾ ਹੈ ਕਿ ਉਹਨੇ ਉਹ ਖੇਡ ਖੇਡੀ ਹੈ, ਇਲਜ਼ਾਮ ਲਾਇਆ, ਕਿਉਂਕਿ ਇਹਨਾਂ ਨੇ ਇੱਕ ਜਿਹੜੀ ਕਹਿ ਲਈ ਸਕ੍ਰਿਪਟ ਤਿਆਰ ਕੀਤੀ ਹੋਣੀ, ਉਸ ਪਿਕਚਰ ਨੂੰ ਤਿਆਰ ਕਰਕੇ ਤੇ ਅੱਜ ਉਹ ਜਿਹੜਾ ਅਮਲਾ ਜਾਮੀ ਪਿਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਕਹਿ ਰਹੇ ਨੇ ਕਿ ਸਾਡੇ ਕੋਲ ਮੈਜੋਰਟੀ ਆ ਗਈ ਔਰ ਅਸੀਂ ਇਕਬਾਲ ਸਿੰਘ ਨੂੰ ਜਿਹੜੇ ਜਥੇਦਾਰ ਥਾਪ ਦਿੱਤਾ ਹੈ, ਇਹ ਸਾਰੇ ਉਹਦੇ ਵਿੱਚ ਹੋ ਸਕਦਾ ਹੈ, ਉਹਦੇ ਵਿੱਚ ਹੋ ਸਕਦਾ ਹੈ, ਇਸ ਕਰਕੇ ਮੈਂ ਕਹਿ ਸਕਦਾ। ਲੇਕਿਨ ਤੁਸੀਂ ਅਗਰ ਮੈਂਬਰਾਂ ਤੇ ਕਹਿ ਲਓ, ਕੱਲੀ ਇੱਕ ਮਿੰਦਰਪਾਲ ਸਿੰਘ ਢਿੱਲੋਂ ਦੇ ਨਾਲ ਰਲ ਕੇ ਸਿਰਫ ਇੱਕ ਇਲਜ਼ਾਮ ਕਹਿ ਲਈਓ ਲਾ ਸਕਦਾ, ਇਹ ਹੋ ਸਕਦਾ ਕਿਧਰੇ ਨਾ ਕਿਧਰੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੇ ਹੈ, ਇਹਦੇ ਵਿੱਚ ਕਿਧਰੇ ਨਾ ਕਿਧਰੇ ਸੱਚਾਈ ਹੋ ਸਕਦੀ ਹੈ। ਬਟ ਡਾਕਟਰ ਸਮਰਾ ਦਾ ਕਮੇਟੀ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਉੱਥੋਂ ਦੀ ਪ੍ਰਬੰਧਕੀ ਢਾਂਚੇ ਵਿੱਚ ਕੋਈ ਵੀ ਇੱਕ ਪ੍ਰਕਾਰ ਦਾ ਵੀ ਉਹਦਾ ਕੋਈ ਇੰਪੋਰਟੈਂਸ ਨਹੀਂ ਹੈ, ਕੋਈ ਵਜੂਦ ਨਹੀਂ ਹੈ, ਕੋਈ ਪ੍ਰਭਾਵ ਨਹੀਂ। ਸਰ ਤੁਹਾਡਾ ਤੁਸੀਂ ਸਮਾਂ ਦਿੱਤਾ, ਧੰਨਵਾਦ ਆ, ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰੂ ਘਰਾਂ ਵਿੱਚ ਜਦੋਂ ਜਾਂਦੇ ਹੋ ਸਿਰਫ ਮੁੰਡੇ ਮੰਗਣ ਤੇ ਹੋਰ ਪੈਸਾ ਪੂਸਾ ਮੰਗਣ ਦੀਆਂ ਗੱਲਾਂ ਨਾ ਕਰਿਆ ਕਰੋ। ਜੇ ਤੁਸੀਂ ਗੁਰੂ ਦੇ ਸਕੇ ਹੋ ਤੇ ਗੁਰੂ ਨੂੰ ਆਪਣਾ ਕੁਛ ਸਮਝਦੇ ਹੋ, ਗੁਰੂ ਕੋਲੋਂ ਕੁਛ ਮੰਗਦੇ ਹੋ ਤਾਂ ਮਾੜੀ ਮੋੜ ਕੇ ਸ਼ਰਮ ਰੱਖ ਲਿਆ ਕਰੋ। ਇਹ ਹਾਲਾਤ ਜਿਹੜੇ ਖਰਾਬ ਹੋਏ ਨੇ ਤੁਹਾਡੀਆਂ ਅਣਗਹਿਲੀਆਂ ਕਾਰਨ ਖਰਾਬ ਹੋਏ ਨੇ, ਕਿ ਤੁਸੀਂ ਸਿਰਫ ਆਪਣੇ ਆਪ ਨੂੰ ਮੁੰਡੇ ਮੰਗਣ ਤੱਕ, ਧੀਆਂ ਮਾਰਨ ਤੱਕ ਤੇ ਹੋਰ ਐਵੇਂ ਦੁੱਕੀ ਤਿੱਕੀ ਜਿਹੜੀਆਂ ਸੁੱਖਣਾ ਸੁੱਖ ਕੇ ਤੇ ਤੁਸੀਂ ਆਪਣੇ ਆਪ ਨੂੰ ਸਿੱਖ ਸਰਦਾਰ ਬਣ ਜਾਂਦੇ। ਜੇ ਇਹ ਇਹ ਗੱਲਾਂ ਕਰਕੇ ਤੁਹਾਡੇ ਜਿਹੜੇ ਹਾਲਾਤ ਖਰਾਬ ਹੋਏ ਨੇ, ਤੁਸੀਂ ਅਕਾਊਂਟੇਬਲ ਬਣੋ ਤੇ ਬਣਾਓ। ਸਿੱਖ ਰਹਿਤ ਮਰਿਆਦਾ ਨੂੰ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਆ ਉਹਨੂੰ ਲਾਗੂ ਕਰਵਾਓ, ਤੇ ਸਿਰਫ ਨਰੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਹੈ ਜਿਹੜੀ, ਉਹ ਗੁਰੂ ਘਰਾਂ ਦੇ ਵਿੱਚ ਲਾਗੂ ਕਰਵਾਓ। ਇਹਦੇ ਵਿੱਚ ਹੀ ਤੁਹਾਡਾ ਫਾਇਦਾ। ਜੇ ਅਸੀਂ ਭਟਕੇ ਹੋਏ ਹੋ ਤੁਸੀਂ ਸਾਰੇ ਸਿਸਟਮ ਦੇ ਵਿੱਚੋਂ, ਤਾਂ ਇਹਦਾ ਮਤਲਬ ਇਹੀ ਹੈ ਵੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਨਹੀਂ ਮੰਨ ਰਹੇ। ਤੁਹਾਡਾ ਜਲੂਸ ਦੁਨੀਆ ਭਰ ਦੇ ਵਿੱਚ ਨਿਕਲ ਰਿਹਾ, ਇਹਨੂੰ ਸੁਧਾਰ ਲਓ। ਔਰ ਜਲੂਸ ਨਿਕਲ ਨਹੀਂ ਰਿਹਾ, ਜਲੂਸ ਜਾਣ ਬੁੱਝ ਕੇ ਕਢਵਾਇਆ ਜਾ ਰਿਹਾ। ਬਹੁਤ ਲੋਕ ਨੇ ਜਿਨ੍ਹਾਂ ਨੇ, ਅਸੀਂ ਨਾਮ ਵੀ ਲਵਾਂਗੇ, ਬਹੁਤ ਕੁਝ ਦੱਸ ਦਾਂਗੇ ਤੁਹਾਨੂੰ ਵੀ ਅੰਦਰ ਖਾਤੇ ਕੀ ਕੁਝ ਚੱਲ ਰਿਹਾ, ਕਿਵੇਂ ਕਿਵੇਂ ਦੇ ਲੋਕ ਸਾਨੂੰ ਫੋਨ ਕਰਕੇ ਕੀ ਕੀ ਇਨਫੋਰਮੇਸ਼ਨ ਦੇ ਜਾਂਦੇ ਆ। ਅਸੀਂ ਖੈਰ ਉਹ ਗੱਲਾਂ ਵਿੱਚ ਨਹੀਂ ਜਾਂਦੇ, ਲੇਕਿਨ ਘੱਟੋ ਘੱਟ ਸੰਗਤ ਰਿਸਪੋਂਸੀਬਲ ਬਣੇ। ਇਹਨਾਂ ਨੂੰ, ਜਹੇਦਾਰਾਂ ਨੂੰ, ਆਗੂਆਂ ਨੂੰ, ਪ੍ਰਬੰਧਕਾਂ ਨੂੰ ਪਤਾ ਹੋਵੇ ਵੀ ਸਾਡੇ ਸਾਹਮਣੇ ਸੰਗਤ ਖਲੋਤੀ ਆ, ਜਿਹਨੂੰ ਗੁਰੂ ਕਹਿੰਦਾ ਵੀ ਮੈਂ ਸੰਗਤ ਦੇ ਅੱਗੇ ਝੁਕਦਾ ਆ। ਗੁਰੂ ਖੁਦ ਵੀ ਕਹਿੰਦਾ, ਵਾਰ ਵਾਰ ਬਾਣੀ ਵਿੱਚ ਲਿਖਿਆ ਕਿ ਮੈਂ ਸਿੱਖਾਂ ਦੇ ਪੈਰ ਧੋ ਧੋ ਕੇ ਪੀਨਾ ਆ, ਉਹਨਾਂ ਦੇ ਉਹਨਾਂ ਨੂੰ ਮੈਂ ਪੱਖਾ ਚੱਲਦਾ ਆ, ਉਹਨਾਂ ਦੀ ਮੈਂ ਸੇਵਾ ਕਰਦਾ ਆ। ਇਹ ਤੁਸੀਂ ਉਹ ਸਟੇਟਸ ਬਣਾਓ, ਤੁਸੀਂ ਆਪਣੇ ਗੁਰੂ ਦੀ ਇੱਜ਼ਤ, ਤੁਹਾਡੇ ਪਿੱਛੇ ਗੁਰੂ ਨੇ ਆਪਣਾ ਸਾਰਾ ਕੁਛ ਕੁਰਬਾਨ ਕਰ ਲਿਆ ਔਰ ਅੱਜ ਤੁਹਾਨੂੰ ਸਾਰਾ ਕੁਛ ਦੇਤਾ, ਤੁਸੀਂ ਇਹ ਪ੍ਰਬੰਧ ਨਹੀਂ ਸਾਂਭ ਸਕਦੇ। ਕਿੰਨੀ ਸ਼ਰਮ ਵਾਲੀ ਗੱਲ ਆ ਵੀ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਔਰ ਜਹੇਦਾਰ ਹਰਪ੍ਰੀਤ ਸਿੰਘ ਜੀ, ਬੇਨਤੀ ਹੱਥ ਜੋੜ ਕੇ ਵੀ ਹੋਰ ਬੇਇੱਜ਼ਤੀ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਕੁਛ ਬੋਲ ਲਓ। ਬਾਦਲ ਦੇ ਨਾਮ ਦੀ ਜਿਹੜੀ ਚਿੰਗਮ ਤੁਸੀਂ ਮੂੰਹ ਚ ਪਾਈ ਆ, ਇਹਦੇ ਪਕਾਨੇ ਬਹੁਤੀ ਦੇਰ ਨਹੀਂ ਫੁੱਲਣੇ। ਤੁਹਾਨੂੰ ਕੌਮ ਦੀ ਗੱਲ ਕਰਨੀ ਪੈਣੀ ਹੈ। ਜੇ ਨਹੀਂ ਕਰ ਸਕਦੇ ਤੁਸੀਂ ਆਪਣਾ ਘਰੇ ਬਹਿ ਜਾਓ, ਪੈਨਸ਼ਨ ਪੁਨਸ਼ਨ ਜੇ ਮਿਲਦੀ ਲੈ ਲਓ, ਨਹੀਂ ਮਿਲਦੀ ਨਾ ਹੋਵੇ, ਤੁਹਾਨੂੰ ਬਥੇਰਾ ਕੁਛ ਵੈਸੇ ਸੰਗਤ ਨੇ ਦੇਈ ਜਾਣਾ, ਇੱਜ਼ਤ ਨਾਲ ਪਰੇ ਹੋ ਜਾਓ। ਅਗਿਆਨੀ ਗੁਰਬਚਨ ਸਿੰਘ ਨੇ ਕੀ ਖੱਟ ਲਿਆ ਇਹਦੇ ਵਿੱਚੋਂ?
ਜਾਂ ਹੋਰ ਸਿਮਰਜੀਤ ਸਿੰਘ ਮਾਂ ਤੇ ਨਾਨੇ ਨੇ ਕੀ ਖੱਟ ਲਿਆ ਸਰੋਪੇ ਦੇ ਕੇ, ਤੁਸੀਂ ਉਸ ਕਿਸਮ ਦੀ ਬਦਨਾਮੀ ਨਾ ਖੱਟੋ, ਕੌਮ ਦੀ ਗੱਲ ਕਰੋ, ਗੁਰੂ ਦੀ ਗੱਲ ਕਰੋ। ਬਹੁਤ ਨਮੋਸ਼ੀ ਦੁਨੀਆ ਭਰ ਦੇ ਵਿੱਚ ਸਿੱਖਾਂ ਨੂੰ ਝੱਲਣੀ ਪੈ ਰਹੀ ਆ, ਸ਼ਰਮ ਲਫ਼ਜ਼ ਵੀ ਤੁਹਾਡੇ ਵਾਸਤੇ ਛੋਟਾ ਪੈਣ ਲੱਗ ਪਿਆ ਅੱਜ ਕੱਲ੍ਹ। ਇਸ ਕਰਕੇ ਸਾਨੂੰ ਬੇਨਤੀ ਆ ਤੁਹਾਡੇ ਲੋਕਾਂ, ਤੁਸੀਂ ਤੁਸੀਂ ਪ੍ਰਬੰਧਕ ਹੋ, ਤੁਸੀਂ ਆਗੂ, ਤੁਸੀਂ ਬੈਠੇ ਹੋ, ਜੇ ਸਟੂਡੈਂਟ ਕਿਸੇ ਕਾਲਜ ਦੇ, ਸਕੂਲ ਦੇ, ਯੂਨੀਵਰਸਿਟੀ ਦੇ ਵਾਰ ਵਾਰ ਫੇਲ ਹੋਈ ਜਾਣ ਤਾਂ ਕਿਤੇ ਨਾ ਕਿਤੇ ਇੱਕ ਤਾਂ ਹੁੰਦਾ ਵੀ ਚਲੋ ਸਟੂਡੈਂਟ ਨਹੀਂ ਪੜ੍ਹ ਰਿਹਾ, ਜੇ ਧੜਾ ਧੜ ਫੇਲ ਹੋਈ ਜਾਣ, ਸਾਰਾ ਸਾਰਾ ਕਾਲਜ ਫੇਲ ਹੋਈ ਜਾਵੇ, ਤਾਂ ਆਖਿਰ ਕਿਤੇ ਨਾ ਕਿਤੇ ਤਾਂ ਮੈਨੇਜਮੈਂਟ ਕਮੇਟੀਆਂ ਦੇ ਉੱਪਰ, ਪ੍ਰਬੰਧਕਾਂ ਦੇ ਉੱਪਰ, ਜਹੇਦਾਰੇ ਉੱਪਰ ਸਵਾਲ ਖੜੇ ਕਰਨੇ ਚਾਹੀਦੇ ਕਿ ਨਹੀਂ ਚਾਹੀਦੇ? ਕੀ ਟੀਚਰ ਦੇ ਉੱਪਰ ਸਵਾਲ ਨਹੀਂ ਖੜੇ ਕਰਨੇ ਚਾਹੀਦੇ ਵੀ ਇੰਨੇ ਸਟੂਡੈਂਟ, ਇੰਨੀ ਵੱਡੀ ਗਿਣਤੀ ਵਿੱਚ ਸਟੂਡੈਂਟ ਕਿਉਂ ਫੇਲ ਹੋ ਰਹੇ ਆ? ਤੁਹਾਡੀ ਜ਼ਿੰਮੇਵਾਰੀ ਬਣਦੀ ਕਿੱਥੇ ਆ? ਤੁਸੀਂ ਕਾਹਦੇ ਲਈ ਹੋ? ਤੁਸੀਂ ਜਵਾਬ ਤਾਂ ਦਿਓ ਕਿਸੇ ਦਿਨ ਆ ਕੇ ਖੁੱਲ ਕੇ। ਇਹ ਬਾਦਲ ਦੇ ਨਾਮ ਦੀ ਚਿੰਗਮ ਤੁਸੀਂ ਮੂੰਹ ਚੋਂ ਤੁਹਾਨੂੰ ਕੱਢਣੀ ਪੈਣੀ ਹੈ, ਮਜਬੂਰੀ ਬਣ ਜਾਣੀ ਤੁਹਾਡੀ। ਇੰਨੀ ਬੇਇੱਜ਼ਤੀ ਨਾ ਕਰਵਾਓ ਤੁਸੀਂ ਤਖਤਾਂ ਦੀ, ਸਾਰੇ ਪਾਸੇ ਦੀ।